ਪੰਜਾਬ ਪੁਆਇੰਟ ਵੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਲਵਿੰਦਰ ਸਿੰਘ ਅਤੇ ਪੰਜਾਬ ਪੁਆਇੰਟ ਦੇ ਵਿੱਚ ਗੱਲ ਅੱਜ ਕਰਾਂਗੇ 12ਵੀਂ ਜਮਾਤ ਦੀ ਇਤਿਹਾਸ ਦੀ ਕਿਤਾਬ ਦੀ, ਜਿਸ ਨੂੰ ਲੈ ਕੇ ਇੱਕ ਵਾਰੀ ਮੁੜ ਤੋਂ ਸੂਬੇ ਦੇ ਵਿੱਚ ਵਿਵਾਦ ਹੋ ਰਿਹਾ ਹੈ ਅਤੇ ਵਿਰੋਧੀ ਧਿਰਾਂ ਸੂਬਾ ਸਰਕਾਰ ਦੇ ਉੱਤੇ ਸਵਾਲ ਚੁੱਕ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੇ ਅੱਜ ਧਰਨਾ ਵੀ ਦਿੱਤਾ ਹੈ। ਮੰਗ ਇਹੀ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਕਿ ਜੋ ਗਲਤੀਆਂ ਹੋਈਆਂ ਨੇ ਕਿਤਾਬ ਦੇ ਵਿੱਚ ਉਸ ਦੇ ਲਈ ਸੂਬਾ ਸਰਕਾਰ ਮਾਫ਼ੀ ਮੰਗੇ। ਕੁਛ ਸਵਾਲ ਜਿਨ੍ਹਾਂ ਦੇ ਉੱਤੇ ਅਸੀਂ ਅੱਜ ਚਰਚਾ ਕਰਾਂਗੇ ਉਹ ਤੁਹਾਨੂੰ ਦੱਸਦੇ ਹਾਂ। ਸਵਾਲ ਇਹੀ ਨੇ ਕਿ ਇਤਿਹਾਸ ਦੀ ਕਿਤਾਬ ਦੇ ਉੱਤੇ ਆਖਿਰ ਵਾਰ ਵਾਰ ਇਸ ਤਰੀਕੇ ਵਿਵਾਦ ਕਿਉਂ ਹੋ ਰਿਹਾ? 6 ਮਹੀਨੇ ਪਹਿਲਾਂ ਵੀ ਇਹ ਚਰਚਾ ਛਿੜੀ ਸੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਸੀ ਖੜ੍ਹੇ ਕੀਤੇ ਸੀ ਅਤੇ ਇਸ ਤੋਂ ਬਾਅਦ ਮੁੜ ਤੋਂ ਹੁਣ ਇਹ ਵਿਵਾਦ ਖੜ੍ਹਾ ਹੋ ਗਿਆ ਅਤੇ ਸੂਬਾ ਸਰਕਾਰ 'ਤੇ ਸਵਾਲ ਚੁੱਕੇ ਜਾ ਰਹੇ ਨੇ। ਸਵਾਲ ਇਹ ਵੀ ਹੈ ਕਿ ਕੀ ਕਮੇਟੀ ਮੈਂਬਰਾਂ ਦੀ ਸਫਾਈ ਦੇ ਨਾਲ ਵਿਰੋਧੀ ਧਿਰਾਂ ਹੁਣ ਸੰਤੁਸ਼ਟ ਹੋਣਗੀਆਂ, ਖਾਸ ਤੌਰ 'ਤੇ ਅਕਾਲੀ ਦਲ ਜੋ ਕਿ ਇਸ ਮੁੱਦੇ ਨੂੰ ਲੈ ਕੇ ਲਗਾਤਾਰ ਸਵਾਲ ਚੁੱਕ ਰਿਹਾ ਅਤੇ ਕਮੇਟੀ ਮੈਂਬਰ ਅੱਜ ਮੀਡੀਆ ਨੂੰ ਮੁਖਾਤਬ ਹੋਏ ਸੀ ਅਤੇ ਉਹਨਾਂ ਨੇ ਪੂਰੀ ਸਫਾਈ ਦਿੱਤੀ ਹੈ ਕਿ ਕਿਸ ਤਰੀਕੇ ਨਾਲ ਜੋ ਤੱਥ ਪੇਸ਼ ਕੀਤੇ ਗਏ ਨੇ ਉਹ ਕਿਹੜੀਆਂ ਚੀਜ਼ਾਂ 'ਤੇ ਆਧਾਰਿਤ ਨੇ। ਸਵਾਲ ਇਹ ਵੀ ਹੈ ਕਿ ਇਤਿਹਾਸ ਦੀ ਕਿਤਾਬ ਦੇ ਵਿੱਚ ਤੱਥਾਂ ਸੰਬੰਧੀ ਗਲਤੀਆਂ ਦੇ ਪਿੱਛੇ ਸਾਜਿਸ਼ ਦੇ ਇਲਜ਼ਾਮ ਕਿੰਨੇ ਸਹੀ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਇਹ ਜ਼ਿਕਰ ਕਰ ਰਿਹਾ ਕਿ ਸਾਜਿਸ਼ ਦੇ ਤਹਿਤ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਹੋ ਰਹੀ ਹੈ। ਸਵਾਲ ਹੈ ਕਿ ਇਹ ਸਾਜਿਸ਼ ਆਖਿਰ ਕੌਣ ਕਰ ਰਿਹਾ? ਕਿਤਾਬ ਦੇ ਵਿੱਚ ਵਾਰ ਵਾਰ ਗਲਤੀਆਂ ਕੀ ਬੋਰਡ ਅਤੇ ਸਿੱਖਿਆ ਵਿਭਾਗ ਦੀ ਕਾਬਲੀਅਤ ਨੂੰ ਵੀ ਖੁਰਾ ਲਾ ਰਹੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸਵਾਲ ਚੁੱਕੇ ਗਏ ਸੀ ਤਾਂ ਉਸ ਤੋਂ ਬਾਅਦ ਕਿਹਾ ਗਿਆ ਸੀ ਕਿ ਸੁਧਾਰ ਕੀਤਾ ਜਾਏਗਾ ਅਤੇ 6 ਮਹੀਨੇ ਬਾਅਦ ਮੁੜ ਤੋਂ ਹੁਣ ਵਿਵਾਦ ਜਿਹੜਾ ਹੈ ਉਹ ਸਾਹਮਣੇ ਖੜ੍ਹਾ ਹੋਇਆ। ਅਤੇ ਇਸ ਵਿਚਕਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ ਸੂਬਾ ਸਰਕਾਰ ਦੇ ਖਿਲਾਫ਼। ਬੀਤੇ ਦਿਨ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਕਰ ਕੀਤੀ ਸੀ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ। ਸਵਾਲ ਚੁੱਕੇ ਗਏ ਸੀ ਕਿ ਇਤਿਹਾਸ ਦੀ ਜੋ ਕਿਤਾਬ ਹੈ ਦੇ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਤੱਥਾਂ ਨਾਲ ਛੇੜਛਾੜ ਕੀਤੀ ਗਈ ਹੈ, ਗੁਰੂ ਸਾਹਿਬਾਨਾਂ ਦੇ ਪ੍ਰਤੀ ਜਿਹੜੇ ਨੇ ਉਹ ਇਤਰਾਜ਼ਯੋਗ ਸ਼ਬਦਾਵਲੀ ਵਰਤੀ ਗਈ ਹੈ, ਇਸ ਸੰਬੰਧੀ ਅੱਜ ਕਮੇਟੀ ਦੇ ਮੈਂਬਰ ਵੀ ਮੀਡੀਆ ਨੂੰ ਮੁਖਾਤਬ ਹੋਏ ਅਤੇ ਉਹਨਾਂ ਨੇ ਸਫਾਈ ਦਿੱਤੀ ਸੀ। ਇੱਕ ਰਿਪੋਰਟ ਤੁਹਾਨੂੰ ਵਿਖਾਉਂਦੇ ਹਾਂ, ਫਿਰ ਚਰਚਾ ਸ਼ੁਰੂ ਕਰਾਂ। ਪੰਜਾਬ ਸਿੱਖਿਆ ਬੋਰਡ ਦੇ 12ਵੀਂ ਦੇ ਸਿਲੇਬਸ ਵਿੱਚ ਸਿੱਖ ਇਤਿਹਾਸ ਨਾਲ ਕੀਤੀ ਗਈ ਛੇੜਖਾਨੀ ਦਾ ਮਸਲਾ ਦਿਨੋ ਦਿਨ ਭਖਦਾ ਜਾ ਰਿਹਾ ਹੈ। ਹੁਣ ਇਸ ਵਿਵਾਦ ਤੇ ਸਿਆਸੀ ਸੰਗਰਾਮ ਵੀ ਸ਼ੁਰੂ ਹੋ ਗਿਆ ਹੈ, ਜਿਸ ਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੰਮ੍ਰਿਤਸਰ ਦੇ ਟਾਊਨ ਹਾਲ ਵਿੱਚ ਧਰਨਾ ਲਗਾਇਆ ਗਿਆ। ਇਸ ਧਰਨੇ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤੀ। ਇੱਥੇ ਦੱਸ ਦਈਏ ਕਿ ਇਸ ਧਰਨੇ ਵਿੱਚ ਪਾਰਟੀ ਦੇ ਸੀਨੀਅਰ ਆਗੂਆਂ ਸਮੇਤ ਹੋਰ ਵੀ ਕਈ ਕਾਰਕੁਨ ਸ਼ਾਮਲ ਹੋਏ। ਸਿਲੇਬਸ ਵਿਵਾਦ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਪੰਜਾਬ ਸਰਕਾਰ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਤੇ ਸਿੱਖ ਇਤਿਹਾਸ ਨੂੰ ਜਿਵੇਂ ਉਹਨਾਂ ਨੇ ਬਿਲਕੁਲ ਹੀ ਉਲਟ ਪੇਸ਼ ਕੀਤਾ, ਜਿਵੇਂ ਨੈਗੇਟਿਵ ਤਰੀਕੇ ਨਾਲ, ਜਿਵੇਂ ਕੋਈ ਮੁਗਲਾਂ ਦੀ ਸੋਚ ਸਿੱਖ ਕੌਮ ਬਾਰੇ ਸੀ, ਉਹ ਸੋਚ ਨੂੰ ਲੈ ਕੇ ਪੱਖ ਜਿਵੇਂ ਪੇਸ਼ ਕੀਤਾ, ਜਿਵੇਂ ਮੁਗਲ ਲਿਖਦੇ ਹੋਣ ਇਤਿਹਾਸ, ਆਪਣੇ ਦੁਸ਼ਮਣ ਲਿਖ ਰਹੇ ਹੋਣ ਇਤਿਹਾਸ, ਉਸ ਬੇਸਿਸ 'ਤੇ ਉਹਨਾਂ ਨੇ ਜਿਵੇਂ ਲਿਖਿਆ। ਆ ਕੋਈ ਸਿੱਖ, ਕੋਈ ਪੰਥ ਦਾ ਕੋਈ ਜੀ ਬੱਚਾ ਬਰਦਾਸ਼ਤ ਨਹੀਂ ਕਰ ਸਕਦਾ। ਆ ਜਿਹੜਾ ਬਹੁਤ ਵੱਡਾ ਬੱਜਰ ਗੁਨਾਹ ਜਿਹੜਾ ਇਹ ਸਰਕਾਰ ਨੇ ਕੀਤਾ, ਅਸੀਂ ਆ ਜਿਹੜਾ ਅੱਜ ਸੰਘਰਸ਼ ਸ਼ੁਰੂ ਕੀਤਾ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਪੂਰੇ ਪੰਥ ਤੋਂ ਮਾਫ਼ੀ ਮੰਗਣੀ ਚਾਹੀਦੀ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਪ੍ਰਧਾਨ ਬੀਬੀ ਜਗੀਰ ਕੌਰ ਨੇ ਵੀ ਇਸ ਭਖਦੇ ਮਸਲੇ ਤੇ ਆਪਣਾ ਬਿਆਨ ਦਿੱਤਾ। ਉਹਨਾਂ ਕੀ ਕੁਝ ਕਿਹਾ, ਆਓ ਸੁਣ ਲੈਂਦੇ ਆ। ਪਲੱਸ 2 ਦੀ ਕਲਾਸ ਜਿਹੜੀ ਹੈ ਉਹਦੇ ਵਿੱਚ ਇਹਨਾਂ 5 ਚੈਪਟਰ ਜਿਹੜੇ ਆਨਲਾਈਨ ਭੇਜੇ ਹੈ ਤੇ 5 ਚੈਪਟਰ ਸਾਰਾ ਗੁਰੂ ਇਤਿਹਾਸ ਸਿੱਖ ਇਤਿਹਾਸ ਖਤਮ ਕਰਕੇ ਰੱਖ ਦਿੱਤਾ। ਇਹਨੇ ਮਾੜੇ ਅਪਮਾਨਜਨਕ ਸ਼ਬਦ ਇਹਨਾਂ ਗੁਰੂ ਵਾਸਤੇ ਵਰਤੇ ਹੈ, ਜਿਹੜੇ ਕਿ ਦਿਲ ਦੀ ਪੀੜਾ ਜਿਹੜੀ ਹੈ ਅੱਜ ਬਹੁਤ ਵੱਡੀ ਕੁਰਲਾਟ ਵਿੱਚ ਹੈ। ਇਹਨਾਂ ਨੇ ਜੋ ਕੁਝ ਲਿਖਿਆ ਉਹ ਚੱਲਿਆ ਨਹੀਂ ਜਾ ਸਕਦਾ, ਹਰ ਸਿੱਖ ਦੇ ਹਿਰਦੇ ਭੁੰਦਰੇ ਗਏ। ਇਸ ਕਰਕੇ ਅੱਜ ਜੋ ਇਹ ਪ੍ਰੋਗਰਾਮ ਦਿੱਤਾ ਇਹ ਇਹਨਾਂ ਦੇ ਕੰਨ ਖੋਲਣ ਵਾਸਤੇ, ਇਹਦੇ ਅੱਖਾਂ ਖੋਲਣ ਵਾਸਤੇ ਤੇ ਆਪਣੀ ਸੋਧ ਕਰਨ ਵਾਸਤੇ, ਤੇ ਜਿਹੜਾ ਨੂੰ ਕੰਮ ਇਹ ਕੀਤਾ ਉਹਨੂੰ ਸਜ਼ਾਵਾਂ ਦੇਣ ਵਾਸਤੇ ਇਹ ਜਿਹੜਾ ਸਿਧਾਂਤ ਹੈ। ਆਓ ਹੁਣ ਤੁਹਾਨੂੰ ਵਿਖਾਉਂਦੇ ਆ ਇਸ ਵਿਵਾਦ ਤੇ ਪੰਜਾਬ ਸਰਕਾਰ ਦਾ ਕੀ ਪ੍ਰਤੀਕਰਮ ਹੈ। ਦਰਅਸਲ ਸਿੱਖਿਆ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕਿਹਾ ਕਿ ਇਸ ਵਿਵਾਦ ਦੇ ਤਹਿਤ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਹੈ, ਜਿਸ ਦੀ ਅਗਵਾਈ ਇਤਿਹਾਸਕਾਰ ਡਾਕਟਰ ਕਿਰਪਾਲ ਸਿੰਘ ਕਰ ਰਹੇ ਨੇ। ਮੈਨੂੰ ਇਹ ਮਹਿਸੂਸ ਹੋਇਆ, ਮੈਂ ਫਿਰ ਚੇਅਰਮੈਨ ਬੋਰਡ ਨਾਲ ਗੱਲ ਕੀਤੀ ਵੀ ਇਹ ਕਿੱਥੇ ਕੋਈ ਕਮੀ ਪੇਸ਼ੀ ਆ ਗਈ, ਫਿਰ ਦੁਬਾਰਾ ਵੇਖ ਕੇ ਸਿਲੇਬਸ ਜਿਹੜੇ ਆਨਲਾਈਨ ਕਰਦੇ ਨੇ, ਸੋ ਜਿੱਥੇ ਕਿਤੇ ਕਮੀ ਪੇਸ਼ੀ ਹੋਏਗੀ, ਕਿਉਂਕਿ ਹਿਸਟਰੀ ਦਾ ਕੰਮ ਹੈ, ਸਾਡੇ ਗੁਰੂਆਂ ਦਾ, ਸਾਡੇ ਪੰਜਾਬ ਦੀ ਹਿਸਟਰੀ ਆ, ਸਾਡੇ ਗੁਰੂਆਂ ਦਾ ਇਤਿਹਾਸ ਆ, ਗੁਰੂ ਸਾਰਿਆਂ ਦੇ ਸਾਂਝੇ ਨੇ, ਕਿਸੇ ਇਕੱਲੀ ਇੱਕ ਪਾਰਟੀ ਦੇ ਗੁਰੂ ਨਹੀਂ। ਅਸੀਂ ਰਿਸਪੈਕਟ ਕਰਦੇ ਹਾਂ, ਸ਼ਾਇਦ ਸਾਡੇ ਮਨਾਂ 'ਚ ਇਹਨਾਂ ਨਾਲ ਜ਼ਿਆਦਾ ਰਿਸਪੈਕਟ ਹੋਵੇ। ਸੋ ਜੀ ਕੋਈ ਗੱਲ ਨਹੀਂ, ਇਹਨੂੰ ਪੋਲੀਟੀਕਲ ਲੈਵਲ 'ਤੇ ਲੈ ਕੇ ਨਹੀਂ ਜਾਣਾ ਚਾਹੀਦਾ। ਜੇ ਕੋਈ ਕਮੀ ਪੇਸ਼ੀ ਹੋਏਗੀ ਤਾਂ ਉਹਦਾ ਸੁਧਾਰ ਕੀਤਾ ਜੋ ਅੱਗੇ ਥੋੜ੍ਹਾ ਜਿਹਾ ਹੋਇਆ ਸੀਗਾ।
ਉਧਰ ਸਿਲੇਬਸ ਵਿਵਾਦ ਦੇ ਮੁੱਦੇ ਤੇ 5 ਮੈਂਬਰੀ ਕਮੇਟੀ ਨੇ ਆਪਣੀ ਸਫਾਈ ਦਿੱਤੀ ਹੈ। ਉਹਨਾਂ ਕਿਹਾ ਕਿ ਸਿਲੇਬਸ ਵਿੱਚ ਕੋਈ ਗਲਤੀ ਨਹੀਂ ਹੋਈ, ਜੇ ਕੋਈ ਗਲਤੀ ਹੋਈ ਹੈ ਤਾਂ ਜਾਣਕਾਰੀ ਕਨਵੇ ਕਰਨ ਦੇ ਪ੍ਰੋਸੈਸ ਵਿੱਚ ਹੋਈ ਹੈ। ਮੈਂ ਕਹਿੰਦਾ ਗਲਤੀ ਪ੍ਰੋਸੈਸ ਵਿੱਚ ਕਿਧਰੇ ਵੀ ਹੋ ਸਕਦੀ ਹੈ, ਪ੍ਰੋਸੈਸ ਵਿੱਚ, ਲੇਕਿਨ ਨਾ ਇੰਟੈਂਸ਼ਨ ਗਲਤੀ ਕਰਨ ਦੀ ਸੀ ਨਾ ਕਨਵੇ ਕਰਨ ਦੀ ਸੀ। ਵੀ ਡੋਂਟ ਵਾਂਟ ਟੂ ਕਨਵੇ ਰੋਂਗ ਇਨਫੋਰਮੇਸ਼ਨ ਪਰਟੀਕੁਲਰਲੀ ਅਬਾਊਟ ਗੁਰੂ ਗੋਬਿੰਦ ਸਿੰਘ। ਅਸਲੀ ਠੀਕ ਇਨਫੋਰਮੇਸ਼ਨ ਅਸੀਂ ਦੇਣਾ ਚਾਹੁੰਦੇ ਹਾਂ, ਔਰ ਲੇਕਿਨ ਕਨਵੇ ਕਰਨ ਦੇ ਪ੍ਰੋਸੈਸ ਵਿੱਚ ਹੋਈਆਂ ਇਹ ਨਹੀਂ ਹੋ ਸਕਦੀ ਹੈ। ਉਹ ਤੇ ਕਮਿਊਨੀਕੇਸ਼ਨ ਦੀ ਜਿਹੜੀ ਹੈ ਕਮਿਊਨੀਕੇਸ਼ਨ ਦੀ ਟੈਕਨੀਕਲ ਹੁੰਦੀ ਹੈ। ਪੰਜਾਬ ਸਰਕਾਰ ਵੱਲੋਂ ਸਕੂਲੀ ਕਿਤਾਬਾਂ ਵਿੱਚ ਗੁਰੂ ਸਾਹਿਬਾਨ ਅਤੇ ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦੇਣ ਦੇ ਖਿਲਾਫ਼ ਰੋਜ਼ ਲੜੀਵਾਰ ਜਾਰੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਇਸ ਵਿਵਾਦ ਨਾਲ ਸਿੱਖ ਕੌਮ ਨੂੰ ਪਹੁੰਚੀ ਠੇਸ ਲਈ ਢੁਕਵਾਂ ਹੱਲ ਕੀ ਲੱਭਦੀ ਹੈ। ਬਿਊਰੋ ਰਿਪੋਰਟ, ਇੰਡੀਆ ਨਿਊਜ਼, ਪੰਜਾਬ। ਅਤੇ ਵਿਵਾਦ ਇੱਕ ਵਾਰੀ ਮੁੜ ਤੋਂ ਲਗਾਤਾਰ ਖੜ੍ਹਾ ਹੋਇਆ ਹੈ ਅਤੇ ਅੱਜ ਕਮੇਟੀ ਦੇ ਵੱਲੋਂ ਵੀ ਆਪਣੀ ਪੂਰੀ ਇਹਦੇ ਉੱਤੇ ਸਫਾਈ ਰੱਖੀ ਗਈ ਹੈ ਕਿ ਕਿਸ ਤਰੀਕੇ ਨਾਲ ਕਿਹੜੇ ਹਵਾਲਿਆਂ ਤੋਂ ਕਿਤਾਬ ਜਿਹੜੀ ਆ ਉਹ ਲਿਖੀ ਗਈ ਹੈ ਅਤੇ ਜਿਹੜੇ ਸਵਾਲ ਅਕਾਲੀ ਦਲ ਨੇ ਚੁੱਕੇ ਨੇ ਉਹਨਾਂ ਦਾ ਵੀ ਜਵਾਬ ਉਹਨਾਂ ਵੱਲੋਂ ਦਿੱਤਾ ਗਿਆ। ਸਾਡੇ ਨਾਲ ਖਾਸ ਮਹਿਮਾਨ ਲਗਾਤਾਰ ਚੰਡੀਗੜ੍ਹ ਸਟੂਡੀਓ ਦੇ ਵਿੱਚ ਜੁੜੇ ਹੋਏ ਨੇ ਡਾਕਟਰ ਗੁਰਪ੍ਰੀਤ ਸਿੰਘ ਸੰਧੂ ਜੀ ਨੇ ਕਾਂਗਰਸ ਦੇ ਵੱਲੋਂ, ਅਮਰਦੀਪ ਸਿੰਘ ਧਾਰਨੀ ਜੀ ਨੇ ਅਕਾਲੀ ਦਲ ਦੇ ਵੱਲੋਂ, ਇਕਬਾਲ ਸਿੰਘ ਜੀ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਅਤੇ ਡਾਕਟਰ ਪਿਆਰੀ ਲਾਲ ਗਰਗ ਨੇ ਸਿੱਖਿਆ ਮਾਹਰ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਧਾਰਨੀ ਸਾਹਿਬ, ਤੁਹਾਡੇ ਤੋਂ ਸਭ ਤੋਂ ਪਹਿਲਾਂ ਸਵਾਲ ਮੇਰਾ ਕਿ ਅੱਜ ਜੋ ਕਮੇਟੀ ਦੇ ਮੈਂਬਰ ਸਾਹਿਬਾਨ ਸੀਗੇ ਉਹ ਮੀਡੀਆ ਦੇ ਸਾਹਮਣੇ ਆਏ ਹੈ, ਗੱਲਬਾਤ ਉਹਨਾਂ ਨੇ ਰੱਖੀ ਹੈ, ਜੋ ਤਮਾਮ ਸਵਾਲ ਤੁਸੀਂ ਚੁੱਕੇ ਸੀਗੇ ਉਹਨਾਂ ਨੇ ਜਵਾਬ ਦਿੱਤਾ ਹੈ, ਕੀ ਉਹਨਾਂ ਦੇ ਜਵਾਬ ਤਸੱਲੀ ਬਖਸ਼ ਹੈਗੇ ਨੇ ਜਾਂ ਤੁਹਾਨੂੰ ਹਜੇ ਵੀ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ? ਦੇਖੋ ਕੁਲਵਿੰਦਰ ਜੀ, ਇਹ ਸਾਰੇ ਦੇ ਸਾਰੇ ਜਿਹੜੇ ਜਵਾਬ ਦੇ ਰਹੇ ਆ ਉਹ ਆਪਣੇ ਆਪ ਨੂੰ ਹੁਣ ਬਚਾਉਣ ਲਈ ਇਹ ਜਿਹੜਾ ਹੈਗਾ ਸਾਰਾ ਕੁਝ ਕਰ ਰਹੇ ਆ। ਕਦੇ ਉਹ ਕਹਿੰਦੇ ਆ ਕਿ ਅਸੀਂ ਇਤਿਹਾਸਕਾਰ ਹਾਂ, ਸਿਆਸਤਦਾਨ ਨਹੀਂ ਹੈਗੇ। ਦੇਖੋ ਕੁਲਵਿੰਦਰ ਜੀ, ਮੈਂ ਆਪ ਹਿਸਟਰੀ ਦਾ ਸਟੂਡੈਂਟ ਰਿਹਾ, ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ MA ਕੀਤੀ। ਉਸ ਦੌਰਾਨ ਮੈਨੂੰ ਪਤਾ ਕਿ ਹਿਸਟਰੀ ਕਿਵੇਂ ਹੁੰਦੀ ਹੈ। ਹਿਸਟਰੀ ਅੱਜ ਨਹੀਂ ਲਿਖੀ ਜਾਂਦੀ, ਹਿਸਟਰੀ ਪਿੱਛੇ ਲਿਖੀ ਗਈ, ਜਿਹੜੀ ਉਸ ਹਿਸਟਰੀ ਨੂੰ ਜਿਹੜਾ ਹੈਗਾ ਤੁਸੀਂ ਕੰਟੀਨਿਊ ਕਰਕੇ ਅੱਗੇ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਦੱਸਣਾ ਹੁੰਦਾ। ਮੈਂ ਤੁਹਾਨੂੰ ਦੱਸਦਾ ਕਿ ਹਿਸਟਰੀ ਹੈ ਜਿਹੜੀ ਉਹ ਪਾਰਟਾਂ ਦੇ ਵਿੱਚ ਵੰਡੀ ਵੀ ਹੈਗੀ ਆ, ਜਿਵੇਂ ਸਿੱਖ ਹਿਸਟਰੀ ਹੈ ਜਾਂ ਓਲਡ ਸਿੱਖ ਹਿਸਟਰੀ ਹੈਗੀ ਹੈ ਜਾਂ ਗੁਰੂਆਂ ਦਾ ਇਤਿਹਾਸ ਹੈਗਾ ਜਾਂ ਜਿਹੜੀ ਧਾਰਮਿਕ ਲਹਿਰ ਸੀ ਉਸ ਦਾ ਇਤਿਹਾਸ ਹੈਗਾ ਜਾਂ ਇਸ ਤਰ੍ਹਾਂ ਹੀ ਹਿੰਦੁਸਤਾਨ ਦਾ ਇਤਿਹਾਸ ਹੈਗਾ ਜਾਂ ਪੁਰਾਤਨ ਹਿੰਦੁਸਤਾਨ ਦਾ ਇਤਿਹਾਸ ਹੈਗਾ, ਸਾਰੀਆਂ ਚੀਜ਼ਾਂ ਪਹਿਲਾਂ ਹੀ ਕਲਮਬੱਧ ਹੋ ਕੇ ਕਿਤਾਬਾਂ ਦੇ ਵਿੱਚ ਪਈਆਂ। ਅਸੀਂ ਜਦੋਂ ਵੀ ਹਿਸਟਰੀ ਪੜ੍ਹਦੇ ਰਹੇ ਹਾਂ ਸਕੂਲ ਲੈਵਲ ਤੋਂ ਲੈ ਕੇ MA ਤੱਕ, ਤਾਂ ਹਿਸਟਰੀ ਇਹ ਹੁੰਦਾ ਸੀ ਕਿ ਉਹ ਦੱਸ ਦਿੰਦਾ ਸੀ ਕਿ ਹਿਸਟਰੀ ਇਸ ਪੀਰੀਅਡ ਤੋਂ ਲੈ ਕੇ ਇਸ ਪੀਰੀਅਡ ਤੱਕ ਦੀ ਜਿਹੜੀ ਹਿਸਟਰੀ ਹੈ ਉਹ ਤੁਹਾਨੂੰ ਪੜ੍ਹਾਈ ਜਾਣੀ ਹੈਗੀ ਹੈ। ਮੈਨੂੰ ਸਮਝ ਨਹੀਂ ਆਈ ਕਿ ਕਿਹੜੀ ਸਾਜਿਸ਼ ਦੇ ਤਹਿਤ ਇਹ ਹਿਸਟਰੀ ਨਵੇਂ ਸਿਰੇ ਤੋਂ ਲਿਖਣ ਦੀ ਲੋੜ ਪੈ ਗਈ, ਕਦੇ ਨਹੀਂ ਇਹ ਦੇਖਿਆ। ਦੇਖੋ ਇਹ ਖਾਸ ਤੌਰ ਤੇ 11ਵੀਂ 12ਵੀਂ ਦੀ ਹਿਸਟਰੀ ਹੈਗੀ ਹੈ, 11ਵੀਂ 12ਵੀਂ ਦੀ ਹਿਸਟਰੀ ਜਿਹੜੀ ਹੈਗੀ ਹੈ, 11ਵੀਂ 12ਵੀਂ ਦੇ ਵਿੱਚ ਅਡੋਲਸੈਂਟ ਏਜ ਹੈਗੀ ਹੈ, ਕੱਚੀ ਮਿੱਟੀ ਹੈ ਬੱਚਿਆਂ ਦੀ, ਜਦੋਂ ਉਹਨਾਂ ਨੂੰ ਇਹ ਹਿਸਟਰੀ ਪੜ੍ਹਾਈ ਜਾਣੀ ਹੈ। ਜੇ ਤੁਹਾਡਾ ਸਵਾਲ ਦੇ ਵਿੱਚ ਜਿਹੜਾ ਕੀ ਤੁਹਾਡਾ ਸਵਾਲ ਇਹ ਹੈ ਕਿ ਇਹ ਲੋੜ ਕਿਉਂ ਪਈ ਹੈ ਕਿਤਾਬ ਲਿਖਣ ਦੇ ਵਿੱਚ ਬੈਠ ਜਾਣੀ ਹੈ? ਤੁਸੀਂ ਇਹ ਸਵਾਲ ਚੁੱਕ ਲਓ ਕਿ ਪਹਿਲਾ ਸਵਾਲ ਇਹ ਹੈ ਕਿ ਕਿਤਾਬ ਲਿਖਣ ਦੀ ਲੋੜ ਕੀ ਹੈ, ਲੋੜ ਕੀ ਪਈ ਹੈ? ਤੁਸੀਂ ਇਹੀ ਸਵਾਲ ਚੁੱਕ ਰਹੇ ਹੋ ਪਹਿਲਾਂ ਆਪਣੇ ਬੱਚਿਆਂ ਨੂੰ ਕੀ ਉਹ ਕਹਿ ਰਹੇ ਹੋ? ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਕਿਸੇ ਨੇ MA ਕਰਨੀ ਹੈਗੀ ਆ, ਕਿਸੇ ਨੇ ਕਿਸੇ ਫੀਲਡ ਦੇ ਵਿੱਚ ਜਾਣਾ ਹੈਗਾ, ਮੇਰੀ ਆਵਾਜ਼ ਪਹੁੰਚ ਰਹੀ ਹੈ ਸਰ ਤੁਹਾਡੇ ਤੱਕ? ਔਰ ਨੰਬਰ 2, ਮੈਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ ਕਿ ਬਈ ਹਿਸਟਰੀ ਜਿਹੜੀ ਹੈਗੀ ਆ ਇਸ ਤਰ੍ਹਾਂ ਬਈ। ਤਾਨੀ ਸਾਹਿਬ, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਸਰ? ਹਿਸਟਰੀ ਦੇ ਕਦੇ ਦੁਬਾਰਾ ਉਹਨਾਂ ਨਾਲ ਸੰਪਰਕ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, 10 ਲਿਖਤੇ। ਸੋ ਮੈਨੂੰ ਨਹੀਂ ਲੱਗਦੀ ਹੈਗੀ ਕਿ ਇਤਿਹਾਸਕਾਰ, ਕਿਉਂਕਿ ਮੈਂ ਪ੍ਰੋਫੈਸਰ ਕਿਰਪਾਲ ਸਿੰਘ ਹੈਗੇ ਆ ਜਿਹੜੇ, ਇਹ ਮੇਰੇ ਵੀ ਪ੍ਰੋਫੈਸਰ ਰਹੇ ਹੈਗੇ ਆ, ਮੈਂ ਤਾਂ ਹੈਰਾਨ ਹੋ ਰਿਹਾ ਵੀ ਇਹ ਕੀ ਹੋ ਕੀ ਰਿਹਾ। ਜਾਂ ਤਾਂ ਉਹਨਾਂ ਨੂੰ ਪਤਾ ਹੀ ਹੈ ਨਹੀਂ, ਕਿਉਂਕਿ 95 ਸਾਲ ਦੀ ਉਹਦੀ ਉਮਰ ਹੈਗੀ ਆ, ਉਹਨਾਂ ਨੂੰ ਪਤਾ ਵੀ ਹੈ ਜਾਂ ਨਹੀਂ ਪਤਾ ਹੈਗਾ ਕੌਣ ਇਹਦੇ ਪਿੱਛੇ। ਦੇਖੋ ਇੱਕ ਕੋਝੀ ਸਾਜਿਸ਼ ਦੇ ਤਹਿਤ ਇਹ ਜਿਹੜਾ ਹੈਗਾ ਇਹ ਤਰੋੜ ਮਰੋੜ ਕੇ ਜਿਹੜੀ ਹੈ ਹਿਸਟਰੀ, ਕਦੇ ਤੋੜੀ ਮਰੋੜੀ ਨਹੀਂ ਜਾਂਦੀ ਹੁੰਦੀ, ਹਿਸਟਰੀ ਦਾ ਕੈਰੀ ਕਰੀ ਜਾਂਦੀ ਹੈਗੀ ਆ। ਦੇਖੋ ਕੁਲਵਿੰਦਰ ਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਹਿਸਟਰੀ ਕਿਸ ਤਰ੍ਹਾਂ ਹੈਗੀ ਆ, 2-3 ਤਰੀਕੇ ਦੀ ਹਿਸਟਰੀ ਹੈਗੀ ਆ। ਹਿਸਟਰੀ ਇੱਕ ਤਾਂ ਉਹ ਹੈਗੀ ਆ ਜਿਹੜੀ ਲਿਖੀ ਪਈ ਆ, ਉਹ ਵੱਖ ਵੱਖ ਰਾਈਟਰਾਂ ਦੀ ਲਿਖੀ ਵੀ ਆ, ਵੱਖ ਵੱਖ ਔਥਰਾਂ ਦੀ ਲਿਖੀ ਵੀ ਹੈਗੀ ਆ, ਜਿਹੜੀਆਂ ਅਸੀਂ ਬੁੱਕਸ ਜਿਹੜੀਆਂ ਹੈਗੀਆਂ ਰੈਫਰੈਂਸਿਸ ਪੜ੍ਹਦੇ ਰਹਿੰਦੇ ਹੈਗੇ ਆ। ਦੂਜੀ ਹਿਸਟਰੀ ਉਹ ਹੈਗੀ ਆ ਜਿਹੜੀ ਸਾਨੂੰ ਇੱਕ ਪਿਓ ਦਾਦਿਆਂ ਤੋਂ ਆਉਂਦੀ ਆ, ਜਿਵੇਂ ਅਸੀਂ ਬਾਤਾਂ ਦੇ ਰੂਪ ਦੇ ਵਿੱਚ ਸੁਣਦੇ ਹਾਂ ਕਿ ਸਾਨੂੰ ਆਪਣੇ ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸਿਆ ਜਾਂਦਾ, ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਬਾਰੇ ਦੱਸਿਆ ਜਾਂਦਾ।
ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਸ਼ਾਇਦ ਮੇਰੀ ਆਵਾਜ਼ ਉਹਨਾਂ ਤੱਕ ਸਹੀ ਤਰੀਕੇ ਨਹੀਂ ਪਹੁੰਚ ਪਾ ਰਹੀ ਸੀ। ਇਸ ਦਰਮਿਆਨ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਅੱਜ ਧਰਨਿਆਂ ਦੀ ਸ਼ੁਰੂਆਤ ਵੀ ਜਿਹੜੀ ਆ ਉਹ ਕੀਤੀ ਗਈ ਹੈ। ਇਸ ਦੌਰਾਨ ਅੰਮ੍ਰਿਤਸਰ ਦੇ ਵਿੱਚ ਧਰਨਾ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਅਗਵਾਈ 'ਚ ਅਤੇ ਨਾਲ ਦੀ ਨਾਲ SGPC ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਵੀ ਇਸ ਧਰਨੇ ਦੇ ਵਿੱਚ ਮੌਜੂਦ ਸੀ ਅਤੇ ਸਵਾਲ ਉਹਨਾਂ ਨੇ ਮੁੜ ਤੋਂ ਸੂਬਾ ਸਰਕਾਰ 'ਤੇ ਇਸ ਦੌਰਾਨ ਚੱਕਿਆ ਕਿ ਜਾਣ ਬੁੱਝ ਕੇ ਜਿਹੜੀ ਹੈ ਇਸ ਤਰੀਕੇ ਜਿਹੜੀ ਹੈ ਛੇੜਛਾੜ ਇਤਿਹਾਸ ਦੇ ਵਿੱਚ ਕੀਤੀ ਗਈ ਹੈ। ਫਿਲਹਾਲ ਜੋ ਕਮੇਟੀ ਸੀ 6 ਮੈਂਬਰਾਂ ਦੀ ਕਮੇਟੀ ਬਣਾਈ ਗਈ ਸੀ ਸੂਬਾ ਸਰਕਾਰ ਦੇ ਵੱਲੋਂ ਜਦੋਂ ਇਸ ਤੋਂ ਪਹਿਲਾਂ ਵਿਵਾਦ ਸਾਹਮਣੇ ਆਇਆ ਸੀ ਉਹਦੇ ਵਿੱਚ 2 SGPC ਦੇ ਮੈਂਬਰ ਵੀ ਸੀਗੇ ਜੋ ਕਿ ਬੀਤੇ ਦਿਨ SGPC ਨੇ ਵਾਪਸ ਬੁਲਾ ਲਏ ਸੀ। SGPC ਨੇ ਇਹ ਇਲਜ਼ਾਮ ਲਾਉਂਦੇ ਵਾਪਸ ਬੁਲਾਏ ਸੀ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ, ਇਤਰਾਜ਼ ਉਹਨਾਂ ਦੇ ਜਿਹੜੇ ਨੇ ਸੁਣੇ ਨਹੀਂ ਜਾ ਰਹੇ ਨੇ। ਅਤੇ ਫਿਲਹਾਲ ਅੱਜ ਜੋ ਹੋਰ ਕਮੇਟੀ ਦੇ ਮੈਂਬਰ ਸਾਹਿਬਾਨ ਸੀ ਉਹ ਅੱਜ ਪੇਸ਼ ਹੋਏ ਸੀ ਅਤੇ ਉਹਨਾਂ ਨੇ ਕਿਹਾ ਹੈ ਕਿ ਤਮਾਮ ਜੋ ਇਤਿਹਾਸਕ ਹਵਾਲੇ ਨੇ ਰੈਫਰੈਂਸ ਬਕਾਇਦਾ ਕਿਤਾਬ ਦੇ ਵਿੱਚ ਦਿੱਤੀ ਗਈ ਹੈ ਕਿ ਕਿੱਥੋਂ ਕਿੱਥੋਂ ਇਹ ਚੀਜ਼ਾਂ ਲੈ ਕੇ ਜਿਹੜੀਆਂ ਨੇ ਕਿਤਾਬ ਦੇ ਵਿੱਚ ਪਾਈਆਂ ਗਈਆਂ ਨੇ। ਜਾਣ ਬੁੱਝ ਕੇ ਕਿਸੇ ਵੀ ਤਰ੍ਹਾਂ ਦੀ ਗਲਤੀ ਕੀਤੇ ਜਾਣ ਤੋਂ ਉਹਨਾਂ ਨੇ ਸਾਫ਼ ਇਨਕਾਰ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਨਾਲ ਇਤਿਹਾਸ ਨੂੰ ਤੋੜਨ ਮਰੋੜਨ ਸੰਬੰਧੀ ਜੋ ਇਲਜ਼ਾਮ ਲੱਗ ਰਹੇ ਨੇ ਉਸ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਤਰੀਕੇ ਸਿਆਸਤ ਜਿਹੜੀ ਆ ਉਹ ਹੋ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਇਤਿਹਾਸਕਾਰ ਨੇ, ਸਿਆਸਤਦਾਨ ਨਹੀਂ ਨੇ ਅਤੇ ਜੋ ਫਿਲਹਾਲ ਇਲਜ਼ਾਮ ਲੱਗ ਰਹੇ ਨੇ ਉਹ ਤੱਥਾਂ ਤੋਂ ਪਰੇ ਨੇ। ਦੱਸਦੇ ਕਿ ਕਮੇਟੀ ਦੀ ਅਗਵਾਈ ਪ੍ਰੋਫੈਸਰ ਕਿਰਪਾਲ ਸਿੰਘ ਕਰ ਰਹੇ ਸਨ ਅਤੇ ਉਹਨਾਂ ਦੇ ਅਧੀਨ ਹੀ ਇਤਿਹਾਸਕਾਰ ਡਾਕਟਰ GS ਗਰੇਵਾਲ ਇਸ ਕਮੇਟੀ ਦਾ ਹਿੱਸਾ ਸੀਗੇ। ਡਾਕਟਰ ਇੰਦੂ ਬੰਗਾ ਕਮੇਟੀ ਦੇ ਮੈਂਬਰ ਸਨ। ਡਾਕਟਰ ਪ੍ਰਿਥੀਪਾਲ ਸਿੰਘ ਕਪੂਰ ਇਸ ਕਮੇਟੀ ਦਾ ਹਿੱਸਾ ਸਨ। ਅੱਜ ਉਹ ਮੀਡੀਆ ਨੂੰ ਮੁਖਾਤਬ ਹੋਏ ਨੇ। ਕਮੇਟੀ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਭੇਜੇ ਗਏ ਸੀ ਡਾਕਟਰ ਬਲਵੰਤ ਸਿੰਘ ਢਿੱਲੋਂ ਅਤੇ ਡਾਕਟਰ ਇੰਦਰਜੀਤ ਸਿੰਘ ਗੁੱਗੋਵਾਣੀ ਇਸ ਕਮੇਟੀ ਦੇ ਵਿੱਚ ਉਹਨਾਂ ਨੂੰ ਭੇਜਿਆ ਗਿਆ ਸੀ ਜੋ ਕਿ ਬਾਅਦ ਵਿੱਚ ਵਾਪਸ ਸੱਦ ਲਏ ਗਏ। ਇਸ ਤੋਂ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸਵਾਲ ਚੁੱਕੇ ਸੀ ਪਿਛਲੀ ਵਾਰ ਤਾਂ ਕਿਹਾ ਗਿਆ ਸੀ ਕਿ ਸਿੱਖ ਇਤਿਹਾਸ ਨੂੰ ਘਟਾ ਕੇ ਬਹੁਤ ਹੀ ਘੱਟ ਸ਼ਬਦਾਂ ਦੇ ਵਿੱਚ ਦੱਸਿਆ ਗਿਆ ਹੈ ਅਤੇ ਬਹੁਤ ਹੀ ਨਿਗੂਣੀ ਜਿਹੀ ਜਾਣਕਾਰੀ ਦਿੱਤੀ ਗਈ ਹੈ। ਉਸ ਤੋਂ ਬਾਅਦ ਸੂਬਾ ਸਰਕਾਰ ਨੇ ਇੱਕ ਕਮੇਟੀ ਦਾ ਗਠਨ ਕੀਤਾ ਸੀ। ਸਵਾਲ ਆਖਿਰ ਇਹੀ ਉੱਠ ਰਿਹਾ ਕਿ ਵਾਰ ਵਾਰ ਆਖਰ ਇਤਿਹਾਸ ਦੀ ਕਿਤਾਬ ਨੂੰ ਲੈ ਕੇ ਇਸ ਤਰੀਕੇ ਵਿਵਾਦ ਜਿਹੜਾ ਹੈ ਉਹ ਕਿਉਂ ਉੱਠ ਰਿਹਾ ਹੈ। ਇੱਕ ਵਾਰੀ ਮੁੜ ਤੋਂ ਚੰਡੀਗੜ੍ਹ ਚੱਲਦੇ ਇੱਥੇ ਖਾਸ ਮਹਿਮਾਨ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ, ਸੰਪਰਕ ਸਾਡਾ ਮੁੜ ਤੋਂ ਉਹਨਾਂ ਨਾਲ ਜੁੜਿਆ ਹੈ ਅਤੇ BJP ਦੇ ਵੱਲੋਂ ਡਾਕਟਰ AP ਸਾਂਵਰੀਆ ਜੀ ਵੀ ਸਾਡੇ ਨਾਲ ਜੁੜ ਗਏ ਨੇ। ਠੀਕ ਹੈ ਧਾਨੀ ਸਾਹਿਬ, ਮੇਰੀ ਸਰ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ? ਹਾਂਜੀ ਹਾਂਜੀ। ਹਾਂ ਸਰ, ਮੈਂ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਸੀਗਾ। ਤੁਸੀਂ ਇਤਿਹਾਸ ਬਾਰੇ ਕਾਫੀ ਜਾਣਕਾਰੀ ਦਿੱਤੀ ਹੈ ਕਿ ਤੁਸੀਂ ਵੀ ਪ੍ਰੋਫੈਸਰ ਕਿਰਪਾਲ ਸਿੰਘ ਉਹਨਾਂ ਦੇ ਸਟੂਡੈਂਟ ਰਹੇ ਹੋ। ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਸੀਂ ਸਵਾਲ ਚੁੱਕੇ ਸੀ ਕੀ ਉਹਨਾਂ ਦੇ ਜਵਾਬ ਉਹਨਾਂ ਨੇ ਸਹੀ ਤਰੀਕੇ ਦਿੱਤੇ ਨੇ ਜਾਂ ਤੁਹਾਨੂੰ ਹਾਲੇ ਵੀ ਉਹਦੇ ਉੱਤੇ ਇਤਰਾਜ਼ ਹੈ? ਉਹ ਕਹਿ ਰਹੇ ਨੇ ਕਿ ਬਕਾਇਦਾ ਰੈਫਰੈਂਸ ਦਿੱਤੀ ਗਈ ਹੈ, ਉਹ ਤਮਾਮ ਦੱਸ ਰਹੇ ਨੇ ਕਿ ਜੋ ਤੁਸੀਂ ਸ਼ਹੀਦ ਸ਼ਬਦ ਦੀ ਵਰਤੋਂ ਕਰ ਰਹੇ ਹੋ ਕਿ ਗੁਰੂ ਅਰਜਨ ਦੇਵ ਸਾਹਿਬ ਵਾਸਤੇ ਸ਼ਹੀਦ ਸ਼ਬਦ ਨਹੀਂ ਵਰਤਿਆ ਗਿਆ ਅਰਜਨ ਦੇਵ ਜੀ ਵਾਸਤੇ, ਉਹਨਾਂ ਨੇ ਕਿਹਾ ਕਿ ਬਕਾਇਦਾ ਜੋ ਚੈਪਟਰ ਦਾ ਪਹਿਲਾ ਨਾਂ ਹੀ ਹੈ ਉਹ ਇਸੇ ਤੋਂ ਸ਼ੁਰੂ ਹੁੰਦਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਤੋਂ, ਅਤੇ ਉਹ ਉਹਨਾਂ ਨੇ ਤੁਹਾਡੇ ਤੱਥ ਰੱਦ ਕੀਤੇ ਨੇ ਅਤੇ ਨਾਲ ਦੀ ਨਾਲ ਕਿਹਾ ਹੈ ਕਿ ਜੋ ਜੋਤੀ ਜੋਤ ਸ਼ਬਦ ਵਰਤਿਆ ਗਿਆ ਉਹ ਭਾਈ ਗੁਰਦਾਸ ਉਹਨਾਂ ਨੇ ਆਪਣੀਆਂ ਸਤਰਾਂ ਦੇ ਵਿੱਚ ਵਰਤਿਆ ਹੋਇਆ, ਇਸੇ ਲਈ ਉਹਨਾਂ ਨੇ ਵੀ ਇਹ ਸ਼ਬਦ ਵਰਤਿਆ। ਕੀ ਜੋ ਉਹਨਾਂ ਨੇ ਤੱਥ ਦੱਸੇ ਨੇ ਜਿਹੜੇ ਤੁਸੀਂ ਸਵਾਲ ਚੁੱਕੇ ਸੀ ਉਹਨਾਂ ਵਾਸਤੇ ਤੁਹਾਡੀ ਤਸੱਲੀ ਹੋਈ ਹੈ ਜਾਂ ਨਹੀਂ ਹੋਈ ਹੈ? ਨਹੀਂ ਨਹੀਂ ਬਿਲਕੁਲ ਨਹੀਂ, ਇਹ ਜਿਹੜਾ ਹੈਗਾ ਤੱਥ ਦੇਖੋ ਇਹਦੇ 'ਚ ਨਾ ਬਹੁਤ ਸਾਰੀਆਂ ਤਰੁੱਟੀਆਂ ਇਹ ਹੈਗੀਆਂ ਕਿ ਇੰਗਲਿਸ਼ ਦਾ ਜਿਹੜਾ ਰਿਜ਼ਲਟ ਉਹ ਹੈਗਾ ਮੀਨਿੰਗ ਹੋਰ ਨਿਕਲਦਾ ਹੈਗਾ, ਪੰਜਾਬੀ ਦਾ ਹੋਰ ਨਿਕਲਦਾ। ਇਹ ਤੁਸੀਂ ਜਦੋਂ ਬੱਚਿਆਂ ਦੀ ਉਹਦੇ ਵਿੱਚ ਜਾਊਗਾ, ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਬੱਚੇ ਨਹੀਂ ਇੰਨਾ ਕੁਛ ਜਿਹੜਾ ਹੈਗਾ ਹਜ਼ਮ ਕਰ ਸਕਣਗੇ ਔਰ ਇਹ ਬੱਚੇ ਇਹਦੇ ਰਿਜ਼ਲਟ ਜਿਹੜੇ ਅਰਥ ਹੈ ਉਹ ਸਹੀ ਨਹੀਂ ਕੱਢ ਸਕਣਗੇ। ਜਦੋਂ ਆਮ ਜਨਤਾ ਜਿਹੜੀ ਅੱਜ ਤਰ੍ਹਾਂ ਤਰ੍ਹਾਂ ਹੋ ਰਹੀ ਹੈ, ਆਮ ਜਨਤਾ ਇਹ ਗੱਲਾਂ ਕਰ ਰਹੀ ਹੈ, ਤਾਂ ਬੱਚੇ ਇਹਦਾ ਦੇਖੋ ਕੀ ਹੱਲ ਕੱਢਣਗੇ ਕੀ ਦੇਖੋ। ਠੀਕ ਹੈ ਧਾਨੀ ਸਾਹਿਬ, ਉਹ ਕਹਿ ਰਹੇ ਨੇ ਕਿ ਕੁਝ ਇੱਕ ਟਾਈਪਿੰਗ ਦੀਆਂ ਗਲਤੀਆਂ ਹੋ ਸਕਦੀਆਂ ਨੇ, ਉਹ ਸੁਧਾਰੀਆਂ ਜਾ ਸਕਦੀਆਂ ਨੇ। ਤੁਸੀਂ ਜੋ ਜ਼ਿਕਰ ਕਰ ਰਹੇ ਹੋ, ਤੁਸੀਂ ਕਹਿ ਰਹੇ ਹੋ ਕਿ ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਹੋਇਆ ਹੈ, ਤੁਹਾਨੂੰ ਸਾਜ਼ਿਸ਼ ਕਿਉਂ ਲੱਗਦੀ ਹੈ ਇਹਦੇ ਵਿੱਚ? ਬਿਲਕੁਲ, ਮੈਂ ਦੱਸਦਾ ਜੀ, ਮੈਨੂੰ ਇੱਕ ਗੱਲ ਦੱਸੋ ਕੁਲਵਿੰਦਰ ਜੀ, ਬੱਚਿਆਂ ਤੋਂ ਇਹ ਮਾਰਚ ਤੋਂ ਲੈ ਕੇ ਨਵੰਬਰ ਤੱਕ ਫੀਸਾਂ ਲੈ ਰਹੇ ਆ, ਪੈਸੇ ਲੈ ਰਹੇ ਆ, ਟੀਚਰ ਰੱਖੇ ਹੋਏ ਉਹਨਾਂ ਤਨਖਾਹਾਂ ਦੇ ਰਹੇ ਆ, ਇਹਨਾਂ ਦਾ ਸਿਲੇਬਸ ਹਾਲੇ ਤੱਕ ਨਹੀਂ ਹੈਗਾ। ਜਿਹੜੇ ਬੱਚੇ ਕੱਲ ਨੂੰ ਜਿਹੜੇ ਹੈਗੇ ਜਿਨ੍ਹਾਂ ਨੇ ਪੇਪਰ ਦੇਣੇ ਆ ਉਹਨਾਂ ਦੀ ਮੈਰਿਟ ਤੇ ਜਿਹੜਾ ਫਰਕ ਪੈਣਾ ਹੈਗਾ ਉਹਨਾਂ ਦੇ। ਠੀਕ ਹੈ ਤੁਹਾਡੀ ਗੱਲ ਸਰ, ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਉਹ ਤਾਂ ਸਭ ਜਾਣਦੇ ਨੇ। ਸਵਾਲ ਇਹ ਹੈ ਕਿ ਤੁਸੀਂ ਪ੍ਰੋਫੈਸਰ ਕਿਰਪਾਲ ਸਿੰਘ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੀ ਪ੍ਰੋਫੈਸਰ ਆਫ ਸਿੱਖਿਜ਼ਮ ਦੇ ਤੌਰ ਦੇ ਉੱਤੇ ਮਾਨਤਾ ਦਿੰਦਾ ਹੈ, ਤੁਸੀਂ ਸਿੱਧਾ ਉਹਨਾਂ ਦੇ ਉੱਤੇ ਹੀ ਸਵਾਲ ਖੜਾ ਕਰੀ ਜਾ ਰਹੇ ਹੋ?
ਠੀਕ ਹੈ ਠੀਕ ਹੈ ਮੈਂ ਤੁਹਾਡੇ ਕੋਲ ਤੇ ਸਵਾਲ ਖੜਾ ਹੋਣ ਵਾਲੀ ਗੱਲ ਹੈਗੀ ਦੇਖੋ ਸਾਰੀ ਕਮੇਟੀ ਦੇ ਸਵਾਲ ਹੈਗਾ ਜੀ ਉਹ ਤਾਂ ਠੀਕ ਹੈ ਸੰਧੂ ਸਾਹਿਬ ਹਾਲੇ ਤੱਕ ਵੀ ਤਸੱਲੀ ਨਹੀਂ ਹੋਈ ਉਹਨਾਂ ਦੀ ਹਾਲੇ ਵੀ ਸਾਜ਼ਿਸ਼ ਨਜ਼ਰ ਆ ਰਹੀ ਹੈ ਤੁਹਾਡੀ ਵਿਰੋਧੀ ਧਿਰਾਂ ਹਾਂ ਕੋਈ ਗੱਲ ਨਹੀਂ ਸਾਜ਼ਿਸ਼ ਇਹਨਾਂ ਨੂੰ ਹਰ ਚੀਜ਼ ਆਉਣੀ ਹੈ ਕਿਉਂਕਿ ਇਹਨਾਂ ਕੋਲੇ ਮੁੱਦਾ ਕੋਈ ਰਿਹਾ ਨਹੀਂ ਇੱਕ ਇਹਨਾਂ ਕੋਲੇ ਸਿੱਖ ਪੰਥ ਦਾ ਤੇ ਸਿੱਖੀ ਦਾ ਮੁੱਦਾ ਹੁੰਦਾ ਸੀਗਾ ਉਹ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਐਸੇ ਕਸੂਤੇ ਫਸੇ ਇਹ ਵੀ ਹੁਣ ਇਹ ਬਹਾਨੇ ਭਾਲਦੇ ਆ ਵੀ ਕਿਵੇਂ ਨਾ ਕਿਵੇਂ ਮੁੱਦਾ ਫਿਰ ਗਰਮਾ ਕੇ ਤੇ ਅਸੀਂ ਸਿੱਖਾਂ ਦੇ ਜਜ਼ਬਾਤਾਂ ਨਾਲ ਫਿਰ ਖੇਡ ਕੇ ਵੇਖ ਲਈਏ ਲੇਕਿਨ ਲੋਕ ਸਿਆਣੇ ਆ ਹੁਣ ਇਹਨਾਂ ਦੀ ਦਾਲ ਗਲਣੀ ਨਹੀਂ ਉੱਥੇ ਜਿੱਥੋਂ ਤੱਕ ਸਿਲੇਬਸ ਦਾ ਤਲਕ ਹੈ ਜਿੱਦਣ ਪਿਛਲੀ ਵਾਰੀ ਮੈਂ ਇੱਥੇ ਆਇਆ ਸੀਗਾ ਮੈਂ ਕਹਿ ਕੇ ਗਿਆ ਸੀਗਾ ਬਈ ਬਤੌਰ ਸਿੱਖ ਕਦੇ ਹੋ ਹੀ ਨਹੀਂ ਸਕਦਾ ਨਾ ਅਸੀਂ ਹੁਣ ਦਿਆਂਗੇ ਤੇ ਉਹ ਚੈਪਟਰ ਜਿਹੜੇ ਆ ਉਹ ਕਿਤਾਬ ਦਾ ਹਿੱਸਾ ਬਣ ਜਿਹਦੇ ਵਿੱਚ ਗੁਰੂ ਸਾਹਿਬਾਨ ਦੇ ਖਿਲਾਫ਼ ਜਾਂ ਕੋਈ ਉਹਨਾਂ ਦੇ ਸ਼ਾਨ ਦੇ ਖਿਲਾਫ਼ ਅਲਫਾਜ਼ ਵਰਤੇ ਗਏ ਆ ਉਹ ਸੀਐਮ ਸਾਹਿਬ ਨੇ ਨਾਲ ਦੀ ਨਾਲ ਕਹਿੰਦਾ ਬੰਦ ਕਰੋ ਇਹਨੂੰ ਔਰ ਦੁਬਾਰਾ ਰਿਵਿਊ ਕਰੋ ਇਹਨੂੰ ਕੀ ਤੁਸੀਂ ਡਰਾਮਾ ਰਚਿਆ ਹੋਇਆ ਤੇ ਉਹ ਦੁਬਾਰਾ ਉਹਦੇ ਤੇ ਘੋਖ ਹੋ ਰਹੀ ਆ ਲੇਕਿਨ ਜਿਹੜੀ ਗੱਲ ਇਹ ਵਾਰ ਵਾਰੀ ਕਹਿੰਦੇ ਇਹਨਾਂ ਜੀ ਬੱਚਿਆਂ ਦਾ ਨੁਕਸਾਨ ਹੋ ਰਿਹਾ ਹਿਸਟਰੀ ਦੀ ਕਿਤਾਬ ਦੇ ਵਿੱਚ ਸਿਰਫ 5 ਚੈਪਟਰ ਨਹੀਂ ਹੈ ਹਿਸਟਰੀ ਦੀ ਕਿਤਾਬ ਦੇ ਵਿੱਚ ਬਾਕੀ ਸਾਰੇ ਚੈਪਟਰ ਵੀ ਹੈਗੇ ਆ ਉਹ ਹਿਸਟਰੀ ਦਾ ਸਿਲੇਬਸ ਹੈਗਾ ਬਿਲਕੁਲ ਹੈਗਾ ਸਿੱਖ ਇਤਿਹਾਸ ਦੇ ਵਿੱਚ ਜਿਹੜਾ ਪੰਜਾਬੀ ਇਤਿਹਾਸ ਦੇ ਵਿੱਚ ਸਿੱਖੀ ਦਾ ਇਤਿਹਾਸ ਹੈ ਉਹਦੇ ਤੇ ਵਿਵਾਦ ਹੈਗਾ ਉਹ ਵਿਵਾਦ ਜਿਹੜਾ ਉਹ ਵੀ ਜਿਵੇਂ ਕਿਹਾ ਗਿਆ ਹਾਲਾਂਕਿ ਮੇਰੇ ਵੀ ਦਿਲ ਨੂੰ ਇਹ ਗੱਲ ਨਹੀਂ ਕਿ ਇੰਨੀ ਕਮੇਟੀ ਦੀ ਰੱਖਣ ਤੋਂ ਬਾਅਦ ਤੇ ਫਿਰ ਮਿਸਟੇਕਸ ਹੋ ਜਾਣ ਇਨ ਟਾਈਪਿੰਗ ਐਂਡ ਥਿੰਗਸ ਲਾਈਕ ਦੈਟ ਦੇ ਸ਼ੁਡ ਹੈਵ ਚੈੱਕਡ ਇਟ ਮੈਂ ਉਸ ਗੱਲ ਨਾਲ ਬਹੁਤਾ ਸਹਿਮਤ ਨਹੀਂ ਲੇਕਿਨ ਫਿਰ ਵੀ ਜਦੋਂ ਸੀਐਮ ਸਾਹਿਬ ਨੇ ਆਰਡਰ ਕਰਤਾ ਵੀ ਰਿਵਿਊ ਕਰੋ ਇਹਨੂੰ ਠੀਕ ਹੈ ਸੰਧੂ ਸਾਹਿਬ ਕਮੇਟੀ ਹਾਂ ਕਮੇਟੀ ਪ੍ਰਧਾਨ ਹਾਂ ਪ੍ਰੋਫੈਸਰ ਕਿਰਪਾਲ ਸਿੰਘ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਇਸ ਤੋਂ ਪਹਿਲਾਂ ਵੀ ਸਿਫਾਰਿਸ਼ਾਂ ਉਹਨਾਂ ਨੇ ਸਰਕਾਰ ਨੂੰ ਕੀਤੀਆਂ ਸੀਗੀਆਂ ਤੇ ਕਿਹਾ ਸੀਗਾ ਕਿ ਨਵੀਂ ਕਿਤਾਬ ਜਦੋਂ ਤੱਕ ਤਿਆਰ ਹੁੰਦੀ ਹੈ ਸਹੀ ਤਰੀਕੇ ਨਾਲ ਸਹੀ ਸਰੋਤਾਂ ਤੋਂ ਉਦੋਂ ਤੱਕ ਪੁਰਾਣੀ ਕਿਤਾਬ ਬੱਚਿਆਂ ਨੂੰ ਪੜ੍ਹਾਈ ਜਾਵੇ ਇਹ ਜਦੋਂ ਪਹਿਲਾਂ ਸਿਫਾਰਿਸ਼ ਕੀਤੀ ਗਈ ਸੀ ਉਦੋਂ ਕਿਉਂ ਨਹੀਂ ਪ੍ਰਵਾਨ ਕੀਤੀ ਗਈ ਹੁਣ ਜਦ ਮੁੜ ਤੇ ਵਿਵਾਦ ਹੋ ਰਿਹਾ ਤੇ ਸਰਕਾਰ ਪ੍ਰਵਾਨ ਕਰ ਰਹੀ ਹੈ ਕਿਉਂਕਿ ਇਹਨਾਂ ਨੇ ਨਹੀਂ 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 ਤੁਸੀਂ ਤਾਂ ਇਹ ਗੱਲ ਕਰਦੇ ਹੋ ਜਿਵੇਂ ਸਰਕਾਰ ਜਿਹੜੀ ਹੈ ਉਹ ਚੁਗਲੀਆਂ ਤੇ ਚੱਲਦੀ ਹੈ ਜਾਂ ਉਹਦੇ ਤੇ ਚੱਲਦੀ ਹੈ ਇੱਕ ਜ਼ਿੰਮੇਵਾਰੀ ਸੌਂਪੀ ਗਈ ਹੈ ਕਮੇਟੀ ਕਾਹਦੇ ਹੱਥੇ ਬੈਠੀ ਹੈ ਕਮੇਟੀ ਹੀ ਕਹਿ ਰਹੀ ਹੈ ਸਰ ਸਰ ਕਮੇਟੀ ਕਮੇਟੀ ਦੇ ਜੋ ਚੇਅਰਮੈਨ ਨੇ ਨਾ ਉਹੀ ਕਹਿ ਰਹੇ ਨੇ ਕਿ ਅਸੀਂ ਪਹਿਲਾਂ ਇਹ ਸਿਫਾਰਿਸ਼ ਕੀਤੀ ਸੀ ਹੁਣ ਸਰਕਾਰ ਨੇ ਮੰਨੀ ਹੈ ਗੱਲ ਮੇਰੀ ਸੁਣ ਲਓ ਆਈ ਅੰਡਰਸਟੈਂਡ ਵਾਟ ਯੂ ਆਰ ਟਾਕਿੰਗ ਅਬਾਊਟ ਲਿਸਨ ਟੂ ਮੀ ਕਮੇਟੀ ਨੇ ਕਿਹਾ ਨਾ ਤਾਂ ਕਮੇਟੀ ਦੇ ਕਹਿਣ ਦੇ ਬਾਵਜੂਦ ਇਹ ਗੱਲ ਕੀ ਬਣੀ ਕਿ ਪੁਰਾਣੀ ਚੱਲਣ ਨੂੰ ਦੇ ਜੀ ਕਿਉਂਕਿ ਕਿਉਂ ਤੁਹਾਨੂੰ ਟਾਈਮ ਆਊਟ ਦਿੱਤੀ ਵੀ ਹੈ ਤੇ ਤੁਸੀਂ ਕਿਉਂ ਨਹੀਂ ਕਰਦੇ ਟਾਈਮ ਆਊਟ ਸਰਕਾਰ ਨੂੰ ਨਹੀਂ ਦੱਸਣ ਦੀ ਲੋੜ ਹੈ ਵੀ ਬੱਚਿਆਂ ਦਾ ਫਾਇਦਾ ਕਿਵੇਂ ਹੋਣਾ ਸਰਕਾਰ ਦਾ ਐਜੂਕੇਸ਼ਨ ਡਿਪਾਰਟਮੈਂਟ ਸਿਰਫ ਕਮੇਟੀ ਨਾਲ ਨਹੀਂ ਚੱਲਦਾ ਸੋ ਉਹ ਸਰਕਾਰ ਬੱਚਿਆਂ ਦਾ ਨੁਕਸਾਨ ਹੋ ਰਿਹਾ ਕਿ ਨਹੀਂ ਹੋ ਰਿਹਾ ਸੀਗਾ ਕਹਿਤਾ ਬੱਚਿਆਂ ਦਾ ਨੁਕਸਾਨ ਹੋ ਰਿਹਾ ਕਿ ਨਹੀਂ ਹੋ ਰਿਹਾ ਬੱਚਿਆਂ ਦਾ ਨੁਕਸਾਨ ਹਿਸਟਰੀ ਓਨਲੀ ਹਿਸਟਰੀ ਵਨ ਸਬਜੈਕਟ ਬਾਕੀ ਦਾ ਸਕੂਲਾਂ ਚ ਬੰਦ ਹੋ ਗਿਆ ਵਨ ਸਬਜੈਕਟ ਕੀ ਹੈ ਸਰ ਵਨ ਸਬਜੈਕਟ ਨਾਲ ਫਰਕ ਨਹੀਂ ਪੈਂਦਾ ਬੱਚਿਆਂ ਨੂੰ ਵਨ ਸਬਜੈਕਟ ਨਾਲ ਬੱਚਿਆਂ ਨੂੰ ਫਰਕ ਨਹੀਂ ਪੈਂਦਾ ਜਿਹੜੇ ਬੱਚੇ ਇਤਿਹਾਸ ਪੜ੍ਹ ਰਹੇ ਨੇ ਉਹਨਾਂ ਨੂੰ ਫਰਕ ਨਹੀਂ ਪੈਂਦਾ 4 ਮਹੀਨੇ ਤਾਂ ਸ਼ਾਇਦ ਤੁਸੀਂ ਸੀਰੀਅਸ ਨਹੀਂ ਹੋ ਤੁਹਾਡੇ ਕਹਿਣ ਨਾਲ ਸੀਰੀਅਸਨੈਸ ਨਹੀਂ ਆਉਣੀ ਬਟ ਯੂ ਨੀਡ ਟੂ ਲਿਸਨ ਫਸਟ ਬਿਫੋਰ ਯੂ ਸਟਾਰਟ ਕੁਐਸਚਨਿੰਗ ਮੈਂ ਤੁਹਾਨੂੰ ਜੋ ਕਹਿ ਰਿਹਾ ਵੀ ਬਾਕੀ ਸਿਲੇਬਸ ਚੱਲ ਰਿਹਾ 10ਵੀਂ 11ਵੀਂ ਔਰ 12ਵੀਂ ਦੇ 11ਵੀਂ 12ਵੀਂ ਦੇ ਸਿਲੇਬਸ ਦੇ ਵਿੱਚ 5 ਚੈਪਟਰਾਂ ਦਾ ਰੌਲਾ ਹੈ ਬਾਕੀ ਪੜ੍ਹਾਈ 6 ਮਹੀਨੇ ਪਹਿਲਾਂ ਬਾਅਦ ਸ਼ੁਰੂ ਹੋਇਆ ਸੀ 6 ਮਹੀਨੇ 'ਚ ਸਰਕਾਰ ਸਿਲੇਬਸ ਨਹੀਂ ਤਿਆਰ ਕਰ ਸਕੀ ਬੋਰਡ ਤੁਹਾਡਾ ਸਿਲੇਬਸ ਨਹੀਂ ਤਿਆਰ ਕਰ ਸਕਿਆ ਬੱਚਿਆਂ ਦਾ ਨੁਕਸਾਨ ਜ਼ਿੰਮੇਵਾਰੀ ਤੁਸੀਂ ਲਓਗੇ ਬੱਚਿਆਂ ਦੀ ਜੋ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਨਹੀਂ ਹੋਰ ਕਿਹਨੇ ਲੈਣੀ ਹੈ ਔਰ ਤੁਸੀਂ ਲੈਣੀ ਹੈ ਅਸੀਂ ਜ਼ਿੰਮੇਵਾਰੀ ਲਈ ਵੀ ਹੈ ਔਰ ਪੜ੍ਹਾਈ ਜਾ ਰਹੀ ਹੈ ਹੁੰਦੀ ਤਾਂ ਸਰ ਤੁਸੀਂ ਗੰਭੀਰਤਾ ਨਾਲ ਕੰਮ ਕੀਤਾ ਹੁੰਦਾ ਸਰਕਾਰ ਨੇ ਗੰਭੀਰਤਾ ਨਜ਼ਰ ਨਹੀਂ ਆਉਂਦੀ ਤੁਹਾਡੇ ਵਾਰ ਵਾਰ ਵਿਰੋਧੀ ਸਵਾਲ ਚੁੱਕੀ ਜਾ ਰਹੇ ਪਹਿਲਾਂ ਤੁਸੀਂ ਡਿਨਾਈ ਕਰਦੇ ਹੋ ਸੰਧੂ ਸਾਹਿਬ ਜਦੋਂ ਪਹਿਲਾਂ ਤੁਹਾਡੀ ਵਿਰੋਧੀ ਧਿਰ ਨੇ ਸਵਾਲ ਚੁੱਕੇ ਸੀ ਉਦੋਂ ਤੁਸੀਂ ਡਿਨਾਈ ਕੀਤਾ ਬਾਅਦ ਵਿੱਚ ਤੁਸੀਂ ਫੇਰ ਮੰਨੇ ਕਿ ਗਲਤੀ ਹੋਈ ਹੈ ਤੁਸੀਂ ਕਮੇਟੀ ਬਣਾਈ ਹੈ ਬਿਲਕੁਲ ਡਿਨਾਈ ਨਹੀਂ ਕੀਤਾ ਤੁਸੀਂ ਪਿੱਛੇ ਜਾਓ ਤੇ ਆਪਦੀ ਵੇਖੋ ਸਾਰੀ ਰਿਵਿਊਜ਼ ਬਿਲਕੁਲ ਰਿਵਿਊ ਦੇਖੇ ਨੇ ਪ੍ਰੈਸ ਕਾਨਫਰੰਸ ਤੁਸੀਂ ਕੀਤੀਆਂ ਨੇ ਬਾਅਦ ਤੁਸੀਂ ਆਪਣੀਆਂ ਕਿਤਾਬਾਂ ਵਾਪਸ ਲੈਂਦੇ ਰਹੇ ਹੋ ਠੀਕ ਹੈ ਇਕਬਾਲ ਸਿੰਘ ਜੀ ਕੀ ਲੱਗਦਾ ਤੁਹਾਨੂੰ ਵੀ ਸਾਜ਼ਿਸ਼ ਨਜ਼ਰ ਆਉਂਦੀ ਹੈ ਲੱਗਦਾ ਹੈ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਸਰਕਾਰ ਗੰਭੀਰ ਹੈਗੀ ਹੈ ਕੁਲਵਿੰਦਰ ਠੀਕ ਹੈ ਸੰਧੂ ਸਾਹਿਬ ਮੈਂ ਇੱਕ ਮਿੰਟ ਬਾਕੀ ਬਾਕੀ ਨੂੰ ਸਮਾਂ ਦੇਦਾ ਹੁਣ ਮੈਂ ਠੀਕ ਹੈ ਇਕਬਾਲ ਸਿੰਘ ਜੀ ਨਹੀਂ ਇੱਕ ਮਿੰਟ ਬਾਕੀ ਤੁਸੀਂ ਧਾਦੀ ਸਾਹਿਬ ਨੂੰ 25 ਮਿੰਟ ਲਾਈ ਰੱਖਿਆ ਕੋਈ ਗੱਲ ਨਹੀਂ ਤੁਹਾਨੂੰ ਮੈਂ ਸਮਾਂ ਦਿੱਤਾ ਮੈਂ ਇਕਬਾਲ ਸਿੰਘ ਜੀ ਇਕਬਾਲ ਸਿੰਘ ਜੀ ਪੋਲੀਟੀਕਲ ਗੇਮ ਬਣਾਈ ਹੋਈ ਹੈ ਕਿਉਂਕਿ ਦੇਖੋ ਅੱਜ ਮੈਂ ਕਿਰਪਾਲ ਸਿੰਘ ਦੀ ਬਾਇਟ ਸੁਣ ਰਿਹਾ ਸੀ ਉਹਨਾਂ ਉਹ ਬੜੇ ਦੇਖੋ ਉਹਨਾਂ ਤੇ ਉਂਗਲੀ ਨਹੀਂ ਚੱਕ ਸਕਦੇ ਜਿਹੜੀ ਕਮੇਟੀ ਹੈ ਬਹੁਤ ਵਧੀਆ ਕਮੇਟੀ ਹੈ ਉਹਨਾਂ ਨੇ ਇਹੀ ਕਿਹਾ ਵੀ ਸਾਡੇ ਵੱਲੋਂ ਠੀਕ ਗਈ ਹੈ ਪ੍ਰੈਸ 'ਚ ਜਾ ਕੇ ਕੋਈ ਕਲੈਰੀਕਲ ਮਿਸਟੇਕ ਹੋ ਸਕਦੀ ਹੈ ਦੇਖੋ ਉਹਨਾਂ ਨੇ ਜਿਹੜੇ ਟਾਈਮ ਨਾਲ ਬੁੱਕ ਛਪਣੀ ਉਸੇ ਟਾਈਮ ਨਾਲ ਛਪਣੀ ਹੈ ਪਰ ਇਹ ਗੇਮ ਪਤਾ ਕੀ ਬਣ ਰਹੀ ਹੈ ਇਹ ਜਦੋਂ ਕੋਈ ਆ ਤਾਂ ਮਿਨਿਸਟਰ ਬਦਲਦਾ ਉਦੋਂ ਬੁੱਕਾਂ ਦੇ ਬਦਲ ਜਾਂਦੇ ਸਿਰਫ ਸਿਸਟਮ ਨੂੰ ਸਾਡੇ ਐਜੂਕੇਸ਼ਨ ਸਿਸਟਮ ਨੂੰ ਪਬਲਿਸ਼ਰ ਚਲਾ ਰਹੇ ਹੈ ਉਹ
ਉਹਨਾਂ ਸਿਸਟਮ ਨੂੰ ਜਦ ਤੱਕ ਉਸ ਉੱਪਰ ਪੈਸਾ ਨਹੀਂ ਧੱਕਦੇ ਜਦ ਤੱਕ ਇਹ ਬੁੱਕਾਂ ਨਹੀਂ ਇਹਨਾਂ ਦੀਆਂ ਉਸ ਢੰਗ ਨਾਲ ਆਉਂਦੀਆਂ ਹੈਗੀਆਂ। ਇਸ ਕਰਕੇ ਸਾਰੀ ਗੇਮ ਤਾਂ ਇੱਥੇ ਅੜੀ ਹੋਈ ਹੈਗੀ। ਇਸ ਕਰਕੇ ਇਹ ਬੁੱਕਾਂ ਜਿਹੜੀਆਂ ਕਹਿੰਦੇ ਛਪੀਆਂ ਹੋਈਆਂ ਗਾਈਡਾਂ ਉਹਨਾਂ ਦਾ ਰੌਲਾ, ਤਾਂ ਇਹ ਪੰਜ ਸਬਜੈਕਟ, ਇੱਕ ਅੱਧਾ ਸਬਜੈਕਟ ਤੁਸੀਂ ਚੇਂਜ ਕਰ ਦਿਓ, ਪੰਜ ਕਿਵੇਂ ਚੇਂਜ ਕਰ ਦੂੰਗੇ? ਗਰੀਬ ਬੱਚਿਆਂ ਨੇ ਵੀ ਤਾਂ ਪੜ੍ਹਨਾ, ਆਹ ਸਿਲੇਬਸ ਹੈ ਕਹਿੰਦਾ ਮੈਂ, ਇੱਕ ਸਿਲੇਬਸ ਤੁਸੀਂ ਚੇਂਜ ਕਰੋ ਨਾ ਜੇ ਕਰਨਾ ਤੁਸੀਂ, ਪੰਜ ਹਾਂ ਪੰਜ ਪੰਜ ਤੁਸੀਂ ਸਿਲੇਬਸ ਉਹਦੇ ਵਿੱਚੋਂ ਕੱਢ ਦੂੰਗੇ, ਪੰਜ ਐਡ ਕਰ ਦੂੰਗੇ। ਜਿਹੜੇ ਗਰੀਬ ਬੱਚੇ ਨੇ ਕਿਸੇ ਪੁਰਾਣੀ ਬੁੱਕ ਲੈ ਕੇ ਪੜ੍ਹਨਾ ਵਿਚਾਰਾ, ਜਾਂ ਗਾਈਡ ਲੈ ਕੇ ਪੜ੍ਹਨਾ, ਉਹ ਕਿੱਥੋਂ ਪੜ੍ਹੂਗਾ? ਇਸ ਕਰਕੇ ਤੁਸੀਂ ਨਾ ਬੱਚਿਆਂ ਦੇ ਭਵਿੱਖ ਨਾਲ ਵੀ ਖਿਲਵਾੜ ਕਰ ਰਹੇ, ਕਿਉਂਕਿ ਗਰੀਬ ਬੱਚਿਆਂ ਬੱਚੇ ਪੜ੍ਹਦੇ ਸਕੂਲਾਂ 'ਚ, ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦੇ ਬੱਚੇ ਸਨਾਵਰ ਵਰਗਿਆਂ 'ਚ ਪੜ੍ਹਦੇ, ਇਹਨਾਂ ਨੂੰ ਚਿੰਤਾ ਕਿਆ? ਇਹਨਾਂ ਦਾ ਪਬਲਿਸ਼ਰਾਂ ਨੇ ਜਿਨ੍ਹਾਂ ਦੀਆਂ ਗਾਈਡਾਂ ਛਪੀਆਂ ਵੀ ਬੇਕਾਰ ਹੋ ਰਹੀਆਂ, ਉਹ ਨਹੀਂ ਚੰਗੇ, ਠੀਕ ਨੇ। ਪਹਿਲਾਂ ਸਿਲੇਬਸ ਬਦਲ ਕੇ ਬੱਚਿਆਂ ਨੂੰ ਦਿੱਤਾ 6 ਮਹੀਨੇ ਬਾਅਦ, ਤੁਸੀਂ ਕਹਿੰਦੇ ਹੋ ਨਹੀਂ ਪੁਰਾਣਾ ਸਿਲੇਬਸ ਹੀ ਪੜ੍ਹ ਲਓ, ਪਹਿਲਾਂ ਤਿਆਰੀ ਕਦੋਂ ਕਰਨਗੇ, ਕਦੋਂ ਪੜ੍ਹਨਗੇ? ਕਰਨੀ ਹੈ ਸਾਹਮਣੇ ਤਿਆਰੀ ਕਰ ਲਓ ਪਹਿਲਾਂ, ਅਗਲੇ ਸਾਲ ਨੂੰ ਚੇਂਜ ਕਰ ਦਿਓ। ਇਹ ਥੋੜੀ ਹੋਇਆ ਵੀ ਤੁਸੀਂ ਇਸੇ ਸਾਲ 'ਚ ਕੰਟੀਨਿਊ ਸਾਲ 'ਚ ਇਸੇ ਸਭ ਕੁਝ ਕਰਨਾ ਕੁਝ ਜ਼ਰੂਰੀ ਹੈ। ਸਾਮਰੀਆ ਸਾਹਿਬ ਰੱਖਿਆ ਹੋਇਆ ਭੋਗ, ਬੀਜੇਪੀ ਦਾ ਕੀ ਕਹਿਣਾ ਇਸ ਵਾਰ ਦੇ ਉੱਤੇ? ਤੁਹਾਡੀ ਭਾਈਵਾਲ ਪਾਰਟੀ ਕਹਿ ਰਹੀ ਹੈ ਕਿ ਸਾਜ਼ਿਸ਼ ਤਹਿਤ ਚੀਜ਼ਾਂ ਚੇਂਜ ਕੀਤੀਆਂ ਜਾ ਰਹੀਆਂ ਨੇ ਇਤਿਹਾਸ ਦੇ ਵਿੱਚ। ਜੋ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਇਤਿਹਾਸਕਾਰ ਨੇ, ਉਹ ਕਹਿ ਰਹੇ ਨੇ ਕਿ ਗਲਤੀ ਹੋ ਸਕਦੀ ਹੈ ਟਾਈਪਿੰਗ ਦੇ ਵਿੱਚ। ਕੁਲਵਿੰਦਰ ਜੀ, ਜੇ ਮੈਂ ਸੁਣ ਰਿਹਾ ਹੁਣ ਔਰ ਜੋ ਮੈਂ ਪੜ੍ਹਿਆ, ਇਹ ਤੇ ਸਾਜ਼ਿਸ਼ ਤਾਂ ਬਿਲਕੁਲ ਪ੍ਰੂਵ ਹੋਈ ਹੋਈ ਨੇ। ਇਹ ਸਾਜ਼ਿਸ਼ ਬਹੁਤ ਲੰਬੀ ਹੈ। ਮੈਂ ਇਹ ਖਾਲੀ ਇਹਨੇ ਕਹਿ ਨਹੀਂ ਕਹਿ ਸਕਦਾ ਕਿ ਇਨਕੰਪੀਟੈਂਟ ਸਰਕਾਰ ਹੈ, ਇਹਨੂੰ ਨੂੰ ਪਤਾ ਨਹੀਂ ਕਿ ਕੀ ਹੋਣਾ ਹੈ। ਜਦੋਂ ਤੁਸੀਂ ਕੋਈ ਡਿਸੀਜ਼ਨ ਲੈਂਦੇ ਹੋ ਤੇ ਉਹਦੇ ਬਾਰੇ ਤੇ ਪਹਿਲੇ ਸੋਚੋ, 6 ਮਹੀਨੇ ਪਹਿਲੇ ਸੋਚੋ, ਸਾਲ ਪਹਿਲੇ ਸੋਚੋ, ਉਹਦਾ ਤੁਗਲਕੀ ਫਰਮਾਨ ਦੇ ਦਿਓ ਜੀ ਇਹ ਬਦਲ ਦਿਓ। ਇਹ ਸਾਜ਼ਿਸ਼ ਜਿਹੜੀ ਸਿੱਖੀ ਦੇ ਨਾਲ ਹੋਈ ਹੈ, 23 ਚੈਪਟਰ ਨਾਲ ਜਿਹੜੀ ਅਚੀਵਮੈਂਟ ਸਿੱਖ ਗੁਰੂਆਂ ਨੇ ਕੀਤੀ, ਸਿੱਖ ਬਹਾਦਰਾਂ ਨੇ ਕੀਤੀ, ਉਹਨੂੰ ਨਿਕਾਲ ਕੇ ਉਹ ਦੂਸਰੀ ਬੁੱਕ ਤੇ ਸਿਰਫ ਛੋਟੇ ਦੇ 2 ਪੈਰਾਂ ਵਿੱਚ ਲਾ ਕੇ ਦਿੱਤਾ। ਹੁਣ ਮੈਂ ਸੁਣ ਰਿਹਾ ਕਿ ਬੱਚਿਆਂ ਨਾਲ ਕੋਈ ਖਿਲਵਾੜ ਨਹੀਂ ਕਰ ਰਹੇ। ਉਹ ਤੁਸੀਂ ਬਈ ਐਜੂਕੇਸ਼ਨ ਡਿਪਾਰਟਮੈਂਟ ਹੈ ਤੁਹਾਡਾ, ਮੁੱਖ ਮੰਤਰੀ ਜਦੋਂ ਕਮੇਟੀ ਜਿਹੜੀ ਕਮੇਟੀ ਐਕਸਪਰਟ ਕਮੇਟੀ ਬਣਾਈ ਸੀ ਕਿਤਾਬ ਛਾਪਣ ਵਾਸਤੇ, ਉਹਨਾਂ ਨੇ ਕਿਹਾ ਕਿ ਵੀ ਗਲਤੀ ਹੋ ਸਕਦੀ ਹੈ, ਤੁਸੀਂ ਪੁਰਾਣੇ ਪੜ੍ਹ ਲਿਓ। ਪੜ੍ਹਨਾ ਸਰਕਾਰ ਨਹੀਂ ਮੰਨੀ। ਹੁਣ ਕਿਉਂਕਿ ਜਨਤਾ ਉੱਠੀ, ਉਹ ਜਨਤਾ ਨੂੰ ਲੱਗਿਆ ਕਿ ਇਹ ਬਹੁਤ ਜਾਤੀ ਹੋ ਰਹੀ ਹੈ, ਹੁਣ ਉਹਨਾਂ ਦੇ ਮੁੱਖ ਮੰਤਰੀ ਜੀ ਕਹਿੰਦੇ ਜੀ ਚਲੋ ਜੀ ਪੁਰਾਣੇ ਪੜ੍ਹਾ ਦਿਓ। ਤੇ ਇੱਕ ਬੜੀ ਮੈਂ ਤੇ ਸੋਚੀ ਸੁਝੀ ਸਾਜ਼ਿਸ਼ ਕਹੂੰਗਾ ਪੋਲੀਟੀਕਲੀ, ਔਰ ਬੱਚਿਆਂ ਦੇ ਭਵਿੱਖ ਨੂੰ ਨਾਲ ਖੇਲ ਕਰ ਰਹੇ ਨੇ, ਬਟ ਉਹਨਾਂ ਨੂੰ ਸਰਕਾਰ ਚਲਾਉਣ ਦਾ ਕੋਈ ਐਕਸਪੀਰੀਅੰਸ ਹੈ ਨਹੀਂ। ਕੌਣ ਨਜ਼ਰ ਥੋੜੇ ਜਾਪੂਗੇ, ਕੌਣ ਹੈ ਸਾਜ਼ਿਸ਼ ਦੇ ਪਿੱਛੇ, ਕੌਣ ਗਲਤ ਇਤਿਹਾਸ ਕੌਣ ਪੜਾਉਣਾ ਚਾਹੁੰਦਾ ਸਾਜ਼ਿਸ਼ ਤੇ? ਹੁਣ ਸਾਜ਼ਿਸ਼ ਵਿੱਚ ਤਾਂ ਇਹ ਸਰਕਾਰ ਹੈ, ਸਰਕਾਰ ਦੇ ਇਲਾਵਾ ਕੋਈ ਹੋ ਹੀ ਨਹੀਂ ਸਕਦਾ। ਬਈ ਤੁਸੀਂ ਤਾਂ ਡਿਸੀਜਨ ਲਿੱਤਾ ਕਿ ਅਸੀਂ ਨਹੀਂ ਆਪਣੀ ਕਿਤਾਬ ਛਾਪਾਂਗੇ, ਬਈ ਕਿਤਾਬ ਪਹਿਲੇ ਛਪੀ ਸੀ ਔਰ ਸਾਰਾ ਬਈ, ਇਹ ਤਾਂ ਕਾਂਗਰਸ ਦੀ ਸਿਆਸਤ ਹੈ ਸਾਹਿਬ ਕਿ ਇੱਕ ਕੌਮ ਨੂੰ ਮਲਿਆਮੇਟ ਕਰ ਦਿਓ, ਉਹਦਾ ਤਾਂ ਪਬਲਿਕ ਨਾਲ ਹੁੰਦਾ ਨਹੀਂ, ਸਾਰਾ ਦਾ ਸਾਰਾ ਸਿਆਸਤ ਕਰਕੇ ਇਹ ਕਰਦੇ। ਗਰਗ ਸਾਹਿਬ, ਤੁਸੀਂ ਇਸ ਪੂਰੀ ਘਟਨਾਕ੍ਰਮ ਨੂੰ ਦੇਖ ਰਹੇ ਹੋ ਪੂਰਾ, ਜਦੋਂ ਤੋਂ ਸਵਾਲ ਉੱਠਦੇ ਆ ਰਹੇ ਨੇ ਚੀਜ਼ ਦੇ ਵਿੱਚ, ਸਵਾਲ ਇਹ ਹੈ ਕਿ ਜਿਵੇਂ ਕਿ ਪਹਿਲਾਂ ਧਾਰਨੀ ਸਾਹਿਬ ਨੇ ਵੀ ਸਵਾਲ ਚੁੱਕਿਆ ਕਿ ਤੁਹਾਨੂੰ ਨਵੀਂ ਇਤਿਹਾਸ ਦੀ ਕਿਤਾਬ ਛਾਪਣ ਦੀ ਲੋੜ ਕੀ ਪਈ ਹੈ, ਅਤੇ ਮੌਜੂਦਾ ਵੇਲੇ ਜੋ ਸਥਿਤੀ ਬਣੀ ਹੋਈ ਹੈ, ਅੱਜ ਜੋ ਕਮੇਟੀ ਮੈਂਬਰ ਨੇ ਉਹ ਸਫਾਈ ਦੇ ਰਹੇ ਨੇ, ਉਹਦੇ ਬਾਰੇ ਕੀ ਕਹੋਗੇ? ਦੇਖੋ, ਮੈਂ ਮੋਟੀ ਗੱਲ ਕਹੂੰਗਾ, ਪਹਿਲਾਂ ਤਾਂ ਇਹ ਸਾਰੇ ਗੱਲ ਕਰ ਰਹੇ ਨੇ, ਪੰਜਾਬ ਦੇ ਵਿੱਚ 188,000 ਬੱਚਾ ਹੁੰਦਾ ਸੀ ਇਤਿਹਾਸ ਦਾ, 2013 'ਚ ਉਹ ਘੱਟਦਾ ਘੱਟਦਾ ਹੁਣ 142 ਰਹਿ ਗਿਆ 12ਵੀਂ 'ਚ, ਜਿਹੜਾ ਬੋਰਡ ਨਾਲ ਐਫੀਲੇਟਡ ਹੈ। ਜਿਹੜੇ ਬਾਕੀ 1.5 ਲੱਖ ਬੱਚਾ ਹੈ ਉਹ CBSE ਦੇ ਨਾਲ, 1200 ਸਕੂਲ CBSE ਨਾਲ ਐਫੀਲੇਟਡ ਹੈ, 140 ਸਕੂਲ 7 ਸਕੂਲ ਇਹਦੇ ਨਾਲ ICSE ਨਾਲ ਐਫੀਲੇਟਡ ਨੇ, ਕੇਂਦਰੀ ਵਿਦਿਆਲਿਆ ਨੇ, ਉੱਥੇ ਜਿਹੜੀ NCERT ਦੀ ਕਿਤਾਬ ਪੜ੍ਹਾਈ ਜਾ ਰਹੀ ਹੈ ਉਹਦੇ 'ਚ ਪੰਜਾਬ ਦੇ ਇਤਿਹਾਸ ਦਾ ਇੱਕ ਪੇਜ ਹੈ ਸਿਰਫ 426 ਪੇਜਾਂ ਦੇ ਵਿੱਚ, ਉਹ ਪੇਜ ਹੈ ਬਾਬਾ ਗੁਰੂ ਨਾਨਕ ਦੇਵ, ਇੱਕ ਪੇਜ ਹੈ ਉੱਥੇ। ਉਹਨਾਂ ਨੂੰ ਇਤਿਹਾਸ ਦੀ ਲੋੜ ਨਹੀਂ ਕਿਉਂਕਿ ਉੱਥੇ ਇਹਨਾਂ ਦੇ ਬੱਚੇ ਪੜ੍ਹਦੇ ਨੇ, ਜਿਹੜੇ ਇੱਥੇ ਗਰੀਬ ਦੇ ਬੱਚੇ ਪੜ੍ਹਦੇ ਉਹਨਾਂ ਨੂੰ ਇਹ ਇਤਿਹਾਸ ਸਿੱਖਣਾ ਜ਼ਰੂਰੀ ਹੈ, ਪਹਿਲਾਂ ਮੇਰਾ ਇਹ ਸਵਾਲ ਹੈ। ਮੇਰਾ ਦੂਜਾ ਸਵਾਲ ਹੈ, ਦੇਖ ਲੈਣ, ਮੈਂ ਸਾਰੀ ਮੇਰੇ ਕੋਲ ਸਿਲੇਬਸ ਹੈ, ਜਿਹਨੇ ਲਿਖਣਾ ਹੁਣੀ ਮੈਂ ਪੇਸ਼ ਕਰ ਦਿੰਦਾ, ਜਿਹੜੀਆਂ ਨਵੀਆਂ NCERT ਦੀਆਂ ਕਿਤਾਬਾਂ ਨੇ 2017 ਛਪੀਆਂ ਨੇ, ਆਹ ਮੇਰੇ ਸਾਹਮਣੇ ਪਿਆ। ਫਿਰ ਦੂਜੀ ਗੱਲ ਜਿਹੜੀ ਇਹ ਕਹਿੰਦੇ ਨੇ, ਜਿਹੜੀ ਕਿਤਾਬ ਹੁਣ ਵੀ ਮੈਂ ਕਹਾਂਗਾ ਮੁੱਖ ਮੰਤਰੀ ਨੇ ਚਾਹੇ ਕਿਹਾ ਗਲਤ ਕਿਹਾ, ਉਸ ਕਿਤਾਬ 'ਚ ਜਿਹੜਾ ਅਕਾਲੀ ਦਲ ਦੇ ਸਬੂਤ ਕਰਦੇ ਉਸ 'ਚ ਲਿਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਨੇ ਜਹਾਂਗੀਰ ਦੀ ਫੌਜ ਦੀ ਨੌਕਰੀ ਕਰੀ, ਇੱਕ ਸਪਾਹ ਸਵਾਰ ਬਣੇ। ਜੇ ਉਹ ਇਤਿਹਾਸ 10 ਸਾਲ ਪੜ੍ਹਾਉਂਦੇ ਰਹੇ ਨੇ, ਜੇ ਉਹ ਇਤਿਹਾਸ ਨੂੰ ਅਕਾਲੀ ਦਲ ਜਸਟੀਫਾਈ ਕਰਦਾ ਇਹ ਤਾਂ ਬੜੀ ਚੰਗੀ ਗੱਲ ਹੈ। ਇਹ ਵਿੱਚ ਲਿਖਿਆ ਜਿਹੜੀ ਕਿਤਾਬ ਇਹ ਕਹਿੰਦੇ ਨੇ ਪੜ੍ਹਾਓ,
ਜਿਹੜੀ ਕਿਤਾਬ ਨੇ 10 ਸਾਲ ਪੜ੍ਹਨ ਰਹੇ ਨੇ ਉੱਥੇ ਇਹ ਲਿਖਿਆ ਵੀ ਬਾਬਾ ਨਾਨਕ ਜਾਤ ਪਾਤ ਦਾ ਕੋਈ ਵਿਰੋਧੀ ਨਹੀਂ ਸੀ, ਉਹ ਤਾਂ ਜਾਤ ਦੇ ਹੰਕਾਰ ਦਾ ਵਿਰੋਧੀ ਸੀ। ਬਾਬਾ ਨਾਨਕ ਨੇ ਕੋਈ ਨਵਾਂ ਪੰਥ ਨਹੀਂ ਸ਼ੁਰੂ ਕਰਨਾ ਸੀ, ਨਾ ਉਹਨਾਂ ਦੀ ਕੋਈ ਇੱਛਾ ਸੀ, ਨਾ ਉਹਨਾਂ ਨੇ ਕੋਈ ਸ਼ੁਰੂ ਕਰਿਆ। ਇਹ ਜਿਹੜੀ ਲੰਗਰ ਦੀ ਜਿਹੜੀ ਪੰਗਤ ਦੀ ਗੱਲ ਹੈ, ਇਹ ਤਾਂ ਪਹਿਲਾਂ ਵੀ ਚੱਲਦੀ ਸੀ ਹਿੰਦੂ ਮੰਦਰਾਂ 'ਚ। ਇਹ ਉਸ ਕਿਤਾਬ 'ਚ ਲਿਖਿਆ ਜਿਹੜੀ ਦੀ ਪ੍ਰੋੜਤਾ ਅਕਾਲੀ ਦਲ ਸਿੱਖ ਇਤਿਹਾਸ ਕਹਿ ਕੇ ਕਰ ਰਿਹਾ। ਉਹਦੇ ਵਿੱਚ ਲਿਖਿਆ ਵੀ ਗੁਰੂ ਅਮਰਦਾਸ ਸਿੰਘ ਦਾ ਜਗੀਰਦਾਰ ਨੂੰ ਨਾ ਕਰਤੀ, ਉਦੋਂ ਬਾਅਦ ਗੁਰੂ ਰਾਮਦਾਸ ਜੀ ਨੇ ਜਗੀਰਦਾਰੀ ਲੰਗਰ ਵਾਸਤੇ, ਇਹ ਵੀ ਲਿਖਿਆ। ਇਹ ਉਹ ਕਿਤਾਬ ਹੈ ਕੱਲਾ ਕੱਲਾ ਤੇਜ। ਇੱਕ ਮੈਂ ਛੋਟਾ ਜਿਹਾ ਛੋਟੀ ਜਿਹੀ ਗੱਲ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਕਿ ਇਹ ਜਿਹੜੀਆਂ ਨਵੀਆਂ ਕਿਤਾਬਾਂ ਛਾਪਣ ਦੀ ਲੋੜ ਪਈ ਹੈ, ਉਹ ਲੋੜ ਕਿਉਂ ਪਈ ਹੈ? ਲੈਕਨੀ ਕੰਪਲੀਟ ਨਾ, ਮੈਨੂੰ ਪੂਰੀ ਤਾਂ ਕਰ ਲੈਂਦਾ ਨਾ ਗੱਲ, ਹੁਣ ਟੈਕਨੀਕਲੀ ਗੱਲ ਮੈਂ ਕਰ ਰਿਹਾ। ਦੂਜੀ ਗੱਲ, ਜਦ ਨਵੀਂ ਕਿਤਾਬ ਅੱਜ ਕਹਿ ਰਹੇ ਨੇ ਨਵੀਂ ਕਿਤਾਬ ਪਿਓਰਲੀ ਹਿੰਦੂ ਕਮਿਊਨਲਿਜ਼ਮ ਸੀ, ਉਹਦੇ ਵਿੱਚੋਂ ਪੂਰਾ ਪੰਜਾਬ ਦਾ ਇਤਿਹਾਸ ਕੱਢਿਆ ਹੋਇਆ ਸੀ, ਅਤੇ ਜਿਹੜੀ ਨਵੀਂ ਕਿਤਾਬ ਛਾਪੀ, ਜਿਹੜੀ ਉਹ ਕਮੇਟੀ ਨੇ ਛਾਪੀ ਉਹਨੂੰ, ਕਿਉਂਕਿ ਸਿੱਖਾਂ ਦਾ ਸਿੱਖ ਇਤਿਹਾਸ ਪੰਜਾਬ ਦਾ ਇਤਿਹਾਸ ਟੋਟਲ ਚੋਂ ਮਾਈਨਸ ਸੀ, ਤਾਂ ਨੈਚੁਰਲੀ ਇਤਿਹਾਸ ਸੀ ਵੀ ਇਹਦੇ 'ਚ ਪਾਇਆ ਜਾਵੇ। ਉਹ ਇਤਿਹਾਸ ਪਾਉਣ ਵਾਸਤੇ ਕਮੇਟੀ ਦੇ ਟਰਮਸ ਆਫ ਰੈਫਰੈਂਸ ਇਹ ਸੀਗੀਆਂ ਕਿ ਤੁਸੀਂ ਨਵੀਂ ਕਿਤਾਬ 'ਚ ਕੀ ਸੋਧ ਹੋਣੀ ਆ ਉਹ ਕਰਨੀ ਹੈ। ਇਹਨਾਂ ਨੇ ਕਹਿੰਦਾ ਪੁਰਾਣੀ, ਕਿਉਂਕਿ ਇਹਨਾਂ 'ਤੇ ਵੀ ਉਹੀ ਪ੍ਰੈਸ਼ਰ ਸੀ ਜਿਹੜਾ ਮੇਰੇ ਨਾਲ ਦੇ ਪੈਨਲਿਸਟ ਕਹਿ ਕੇ ਹਟੇ ਨੇ। ਮੈਨੂੰ ਪਤਾ ਲੱਗਿਆ ਕਿ 16 ਕਰੋੜ ਰੁਪਈਆ ਉਹ ਜਿਹੜੇ ਗਾਈਡ ਛਪੇ ਹੋਏ ਨੇ ਜਿਹੜੇ ਪੁਰਾਣੇ ਸਿਲੇਬਸ ਦੇ ਸੀ, ਉਹ 16 ਕਰੋੜ ਰੁਪਏ ਦੀ ਕੀਮਤ ਹੈ ਉਹਨਾਂ ਦੀ। ਸੋ ਇਹ ਜਿਹੜਾ ਸਵਾਲ ਹੈ ਇਹ ਪਾਉਣੇ ਸ਼ੁਰੂ ਕਰਤੇ। ਅਸੀਂ ਰੋਜ਼ ਅਰਦਾਸ ਸੁਣਦੇ ਹਾਂ ਜਿੱਥੇ ਵੀ ਕਿਤੇ ਭੋਗ 'ਤੇ ਜਾਂਦੇ ਹਾਂ, ਕਿਤੇ ਜਾਂਦੇ ਹਾਂ ਕਿ ਪਾਠ ਕਰਿਆ ਜੀ ਬਾਣੀ ਪੜ੍ਹੀ 'ਚ ਭੁੱਲ ਚੁੱਕ ਜਿਹੜੀ ਹੈ ਉਹ ਗੁਰੂ ਜੀ ਮਾਫ਼ ਕਰਨਗੇ, ਭੁੱਲ ਚੁੱਕ ਹੋ ਸਕਦੀ ਹੈ। ਇਹਨਾਂ ਨੇ ਅੱਜ ਤੱਕ ਇਤਿਹਾਸ ਦੇ ਉੱਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਬਾਬਾਨੀਆਂ ਕਹਾਣੀਆਂ ਪੂਤ ਸਪੂਤ ਕਰੇਣ, ਯਾਨੀ ਕਿ ਇਤਿਹਾਸ ਬੰਦੇ ਨੂੰ ਚੰਗਾ ਬਣਾਉਂਦਾ ਹੈ। ਇਹਨਾਂ ਨੇ ਇਹ ਜਿਹੜਾ ਗੁਰੂ ਸਾਹਿਬ ਠੀਕ ਹੈ ਤਾਰੀ ਸਾਹਿਬ, ਹੁਣ ਜੋ ਤਮਾਮ ਗੱਲਾਂ ਦਾ ਜ਼ਿਕਰ ਗਰਗ ਸਾਹਿਬ ਨੇ ਕੀਤਾ ਹੈ ਕਿ ਪਹਿਲਾਂ ਵੀ ਗਲਤੀਆਂ ਹੋਈਆਂ ਨੇ ਤੁਹਾਡੇ ਵੱਲੋਂ, ਤੁਹਾਡੇ ਸਮੇਂ ਦੇ ਦੌਰਾਨ ਜਿਹੜੀਆਂ ਕਿਤਾਬਾਂ ਲੱਗੀਆਂ ਰਹੀਆਂ ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ। ਇੱਕ ਸੰਧੂ ਸਾਹਿਬ ਨੇ ਜ਼ਿਕਰ ਕੀਤਾ ਕਿ ਅਕਾਲੀ ਦਲ ਮੁੜ ਤੋਂ ਆਪਣੀ ਪੰਥਕ ਜਿਹੜੀ ਇਮੇਜ ਹੈ ਉਹਨੂੰ ਸੁਧਾਰਨ ਦੇ ਵਿੱਚ ਜੁਟਿਆ ਹੋਇਆ, ਹੋਰ ਵਿਰੋਧੀ ਕੋਈ ਵਜ੍ਹਾ ਨਹੀਂ ਹੈਗੀ। ਦੇਖੋ ਪਹਿਲਾਂ ਤਾਂ ਮੈਂ ਸੰਧੂ ਸਾਹਿਬ ਦੀ ਗੱਲ ਦਾ ਜਵਾਬ ਦੇ ਦਿੰਦਾ। ਦੇਖੋ ਸੰਧੂ ਸਾਹਿਬ ਤਾਂ ਪਤਾ ਨਹੀਂ ਕਿਹੜੇ ਸਟੇਸ਼ਨ ਤੋਂ ਗੱਲ ਕਰਦੇ ਹੁੰਦੇ ਆ, ਉਹ ਇਹਨਾਂ ਦਾ ਆਪਣਾ ਮਤਲਬ ਤਰੀਕਾ ਹੈਗਾ। ਮੈਂ ਪਹਿਲਾਂ ਇਹਨਾਂ ਦੇ ਗਿਆਤ ਵਾਸਤੇ ਦੱਸ ਦੇਣਾ ਚਾਹੁੰਦਾ ਕਿ 11 ਚੈਪਟਰ ਉਸ ਸਿਲੇਬਸ ਦੇ ਵਿੱਚ ਪਾਏ ਗਏ ਹੈ, ਜਿਨ੍ਹਾਂ ਦੇ ਵਿੱਚੋਂ 5 ਹਾਲੇ ਇਹਨਾਂ ਨੇ ਆਨਲਾਈਨ ਪਾਏ ਹੈਗੇ, 6 ਹਾਲੇ ਤੱਕ ਤਿਆਰ ਨਹੀਂ ਹੋਏ। ਜਿਹੜੇ ਇਹ ਗੱਲਾਂ ਕਰਦੇ ਆ ਨਾ ਵੀ ਬਾਕੀ ਪੜ੍ਹਾਉਣ ਹਾਲੇ 5 ਚੈਪਟਰਾਂ ਦਾ ਹੀ ਰੌਲਾ, 5 ਦਾ ਨਹੀਂ, ਉਹਦੇ 'ਚ 11 ਚੈਪਟਰ ਹੈ, 6 ਹਾਲੇ ਤਿਆਰ ਨਹੀਂ ਹੋਏ, 5 ਚੈਪਟਰ ਜਿਹੜੇ ਪਾਏ। ਉਹ ਤਾਂ ਚਲੋ ਗੱਲ ਖਤਮ ਹੋ ਗਈ, ਹੁਣ ਉਹ ਤਾਂ ਸਰਕਾਰ ਨੇ ਕਹਿ ਦਿੱਤਾ ਕਿ ਪੁਰਾਣਾ ਹੀ ਪੜਾਇਆ ਜਾਊਗਾ, ਉਹ ਤਾਂ ਮੁੱਕਲੀ ਸਰ ਗੱਲ। ਗੱਲ ਇਹ ਹੈ ਕਿ ਤੁਸੀਂ ਜਿਹੜਾ ਮੁੱਦਾ ਚੱਕ ਰਹੇ ਹੋ ਕਿ ਸਾਜਿਸ਼ ਤਹਿਤ ਇਤਿਹਾਸ ਵਿਗਾੜਤਾ, ਉਹਦੇ 'ਤੇ ਸਵਾਲ ਨੇ। ਉਹ ਗਰਗ ਸਾਹਿਬ ਜੋ ਜ਼ਿਕਰ ਕਰਨੇ ਕਿ ਦੇਖੋ ਤੁਹਾਡੇ ਟਾਈਮ 'ਚ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਸੀ, ਉਦੋਂ ਕੋਈ ਇਤਰਾਜ਼ ਕਿਉਂ ਨਹੀਂ ਹੋਇਆ ਤੁਹਾਨੂੰ? ਨਹੀਂ ਦੇਖੋ ਜਿਹੜੀ ਗਰਗ ਸਾਹਿਬ ਗੱਲ ਕਰ ਰਹੇ ਆ ਨਾ, ਇਹ ਠੀਕ ਹੈ ਵੀ ਹੋ ਸਕਦਾ ਮੈਂ, ਦੇਖੋ ਮੈਂ ਪੜ੍ਹਿਆ ਨਹੀਂ ਹੈਗਾ, ਜਿੱਥੋਂ ਤੱਕ ਮੈਂ ਹਿਸਟਰੀ ਦਾ ਸਟੂਡੈਂਟ ਹੋਣ ਦੇ ਨਾਤੇ ਇਹ ਜਿਹੜੀਆਂ ਗੱਲਾਂ ਕਹਿ ਰਹੇ ਮੈਂ ਨਹੀਂ ਕਦੇ ਪੜ੍ਹੀਆਂ ਸੀ ਇਹ ਚੀਜ਼ਾਂ। ਦੇਖੋ ਮੈਂ ਇਹ ਦੇਖਦਾ ਕਿ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਜੀ ਕਿ ਦੇਖੋ ਚਾਹੇ ਡਾਕਟਰ ਸਾਹਿਬ ਜੋ ਮਰਜ਼ੀ ਕਹਿਣ, ਇਹ ਇਸ 'ਤੇ ਬਹਿਸ ਕਰਨ ਆਏ ਆ, ਇਹ ਜਿਹੜਾ ਮੈਡੀਕਲ ਦੇ ਸਟੂਡੈਂਟ ਹੈਗੇ ਆ, ਮੈਡੀਕਲ ਬਾਰੇ ਇਹ ਗੱਲ ਕਰਨ ਮੈਂ ਇਹਨਾਂ ਦੇ ਬਰਾਬਰ ਗੱਲ ਨਹੀਂ ਕਰ ਸਕਦਾ। ਰਹਿ ਗਈ ਗੱਲ ਇਤਿਹਾਸ ਦੀ, ਗੱਲ ਇਤਿਹਾਸ ਹਮੇਸ਼ਾ ਹੀ ਜਦੋਂ ਆਪਾਂ ਗੱਲ ਕਰਦੇ ਨੇ ਹਿਸਟਰੀ ਪੜ੍ਹਾਉਣ ਦੀ ਗੱਲ, ਤਾਂ ਉਹਦੇ ਵਿੱਚ ਹਿਸਟਰੀ ਕਦੇ ਅੰਗਰੇਜ਼ਾਂ ਦੀ ਆਉਂਦੀ ਆ, ਕਦੇ ਮੁਗਲਾਂ ਦੀ ਆਉਂਦੀ ਆ, ਕਦੇ ਸਿੱਖਾਂ ਦੀ ਆਉਂਦੀ ਆ, ਕਦੇ ਧਾਰਮਿਕ ਜਿਹੜੇ ਗੁਰੂ ਪੀਰ ਪੋਗਾ ਅਮਰ ਹੈਗੇ। ਸਾਹਿਬ ਠੀਕ ਹੈ, ਤੁਸੀਂ ਗੱਲ ਪੁਆਇੰਟ ਤੇ ਆ ਹੀ ਨਹੀਂ ਰਹੇ, ਤੁਸੀਂ ਜਿਹੜੇ ਮੁੱਦੇ ਚੁੱਕੇ ਨੇ ਤੁਹਾਨੂੰ ਤੁਸੀਂ ਉਹਨਾਂ ਦਾ ਜਵਾਬ ਦੇ ਹੀ ਨਹੀਂ ਰਹੇ ਕਿ ਤੁਸੀਂ ਜੋ ਕਹਿ ਰਹੇ ਹੋ ਕਿ ਉਹ ਕਹਿ ਰਹੇ ਨੇ ਕਿ ਗੁਰੂ ਗੋਬਿੰਦ ਸਿੰਘ ਉਹਨਾਂ ਨੇ ਪਿੰਡ ਲੁੱਟਿਆ ਸੀ, ਉਹ ਜਵਾਬ ਦੇ ਰਹੇ ਨੇ ਕਿ ਅਸੀਂ ਰੈਫਰੈਂਸ ਦੇ ਕੇ ਬਕਾਇਦਾ ਕਿਤਾਬਾਂ 'ਚ ਗੱਲਾਂ ਲਿਖੀਆਂ ਹੋਈਆਂ ਨੇ। ਤੁਸੀਂ ਕਹੋ ਨਾ ਕਿ ਉਹ ਗਲਤ ਬੋਲ ਰਹੇ ਨੇ ਜਾਂ ਫਿਰ ਜੋ ਕਮੇਟੀ ਦੇ ਮੈਂਬਰ ਨੇ ਕਿ ਉਹ ਗਲਤ ਬਿਆਨਬਾਜ਼ੀ ਕਰ ਰਹੇ ਨੇ। ਦੇਖੋ ਗਲਤ ਬਿਆਨਬਾਜ਼ੀ ਕਹਿ ਰਹੇ ਆ, ਉਸ ਦੀ ਇਹਨਾਂ ਨੇ ਸਫਾਈ ਵੀ ਦਿੱਤੀ ਅੱਜ, ਇਹਨਾਂ ਨੇ ਸਫਾਈ ਇਹ ਦਿੱਤੀ ਹੈ ਕਿ ਜੀ ਉਹ ਪੰਜਾਬੀ ਦੇ ਵਿੱਚ ਜਦੋਂ ਲੱਥਾ ਕਰਨਾ ਸੀ ਉਦੋਂ ਗਲਤ ਹੋ ਗਿਆ। ਤੁਸੀਂ ਸਿੱਖ ਇਤਿਹਾਸ ਦੇ ਮੰਨੇ ਹੋਏ ਇਤਿਹਾਸਕਾਰਾਂ ਨੂੰ ਰੱਦ ਕਰ ਰਹੇ ਹੋ ਜਿਨ੍ਹਾਂ ਨੇ ਕਿੰਨੀਆਂ ਹੀ ਕਿਤਾਬਾਂ ਲਿਖੀਆਂ ਨੇ, ਸ਼੍ਰੋਮਣੀ ਕਮੇਟੀ ਦੇ ਅਧੀਨ ਹੀ ਕਿਤਾਬਾਂ ਲਿਖੀਆਂ ਨੇ ਤੇ ਹੁਣ ਵੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰੋਜੈਕਟ 'ਚ ਕੰਮ ਕਰ ਰਿਹਾ। ਸੰਧੂ ਸਾਹਿਬ, ਕੁਲਵਿੰਦਰ ਜੀ ਉਹ ਵੀ ਇਹ ਗੱਲ ਮੰਨਦੇ ਆ ਕਿ ਲਿਖਣ ਵੇਲੇ ਗਲਤੀਆਂ ਹੋਈਆਂ। ਤੁਸੀਂ ਜਿਹੜੇ ਮੁੱਦੇ ਚੁੱਕੇ ਨੇ ਮੈਂ ਉਹੀ ਤੇ ਕਹਿ ਰਿਹਾ, ਤੁਸੀਂ ਜਾਂ ਤਾਂ ਮੰਨੋ ਕਿ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਨੇ ਉਹ ਸਹੀ ਨੇ, ਇਹ ਤੋਂ ਬਾਅਦ ਜੋ ਤੁਸੀਂ ਧਰਨੇ ਲਾ ਰਹੇ ਹੋ ਉਹ ਤੁਸੀਂ ਹਟਾਓਗੇ, ਠੀਕ ਹੈ, ਉਹ ਗਲਤੀ ਉਹਨਾਂ ਨੇ ਕਹਿ ਦਿੱਤੀ ਕਿ ਠੀਕ ਹੋਣਗੀਆਂ। ਦੇਖੋ ਜੇ ਅਸੀਂ ਕਿਰਪਾਲ ਸਿੰਘ ਉਹਨਾਂ ਦੀ ਗੱਲ ਕਰੀਏ, ਦੇਖੋ ਨੋ ਡਾਊਟ ਉਹ ਬਹੁਤ ਵੱਡੇ ਇਤਿਹਾਸਕਾਰ ਹੈਗੇ ਆ, ਕੋਈ ਗੱਲ ਨਹੀਂ। ਤੁਸੀਂ ਰੱਦ ਕਰੀ ਜਾ ਰਹੇ ਹੋ, ਠੀਕ ਹੈ ਸੰਧੂ ਸਾਹਿਬ ਨੂੰ ਸਮਾਂ, ਠੀਕ ਹੈ ਸੰਧੂ ਸਾਹਿਬ, ਠੀਕ ਹੈ।
ਸਪਸ਼ਟ ਤੌਰ ਤੇ ਕਹਿੰਦੇ ਆ ਜੀ ਧਾਰਨੀ ਸਾਹਿਬ ਕਹਿੰਦੇ ਮੈਂ ਮੈਡੀਕਲ ਦਾ ਸਟੂਡੈਂਟ ਹੈ ਮੈਂ ਚੈਲੰਜ ਕਰਦਾ ਵੀ ਤੁਹਾਡਾ ਜਿਹੜਾ ਪ੍ਰਧਾਨ ਹੈ ਨਾ ਅਕਾਲੀ ਦਲ ਦਾ ਮੇਰੇ ਨਾਲ ਸਟੇਜ ਤੇ ਆ ਕੇ ਹਿਸਟਰੀ ਡਿਸਕਸ ਕਰੇ ਕਿਸੇ ਮੁਲਕ ਦੀ ਕਿਸੇ ਰਿਲੀਜਨ ਦੀ ਬਰਾਬਰ ਬੈਠੇ ਮੇਰੇ ਮੈਂ ਸਵਾਲ ਕਰੂੰਗਾ ਮੈਨੂੰ ਕਰ ਲਵੇ ਜਵਾਬ ਦੇਵੇ ਸਿੱਖ ਹਿਸਟਰੀ ਕੋਈ ਕਿਤਾਬਾਂ 'ਚ ਤੁਸੀਂ ਕਹਿੰਦੇ ਨਾ ਮੈਂ ਬੜੀ ਹਿਸਟਰੀ ਪੜ੍ਹੀ ਆ ਕਿਤਾਬਾਂ 'ਚ ਪੜ੍ਹੀ ਆ ਤੁਹਾਨੂੰ ਵੈਸੇ ਸਿੱਖ ਹਿਸਟਰੀ 'ਚ ਇੰਟਰਸਟ ਤੁਹਾਨੂੰ ਘੱਟ ਹੀ ਲੱਗਦਾ ਮੈਨੂੰ ਕਿਉਂਕਿ ਸਿੱਖ ਹਿਸਟਰੀ ਹਰ ਸਿੱਖ ਬੱਚੇ ਦਾ ਵਿਰਸਾ ਹੈ ਔਰ ਹਰ ਸਿੱਖ ਬੱਚੇ ਨੂੰ ਮਾਂ ਪਿਓ ਤੋਂ ਲੈ ਕੇ ਟੀਚਰ ਤੋਂ ਲੈ ਕੇ ਭੈਣ ਭਰਾ ਤੋਂ ਲੈ ਕੇ ਬੁੱਧੀਜੀਵੀਆਂ ਤੋਂ ਲੈ ਕੇ ਜਿਹੜੇ ਸਾਡੇ ਪ੍ਰਚਾਰਕ ਨੇ ਉਹਨਾਂ ਤੋਂ ਲੈ ਕੇ ਸਿੱਖ ਹਿਸਟਰੀ ਦੱਸੀ ਜਾਂਦੀ ਹੈ ਔਰ ਉਹਦੇ 'ਚ ਡਿਸਟੋਰਸ਼ਨ ਕਦੇ ਬਰਦਾਸ਼ਤ ਨਹੀਂ ਹੋਊਗੀ ਇਹਨਾਂ ਨੂੰ ਮੈਨੂੰ ਅਫਸੋਸ ਇਸ ਗੱਲ ਦਾ ਕਿ ਅੱਜ ਉਹ ਬੰਦੇ ਧਰਨਾ ਤੇ ਬੈਠੇ ਹੈ ਗੁਰੂਆਂ ਦੇ ਉਸ ਤੇ ਜਿਹਨਾਂ ਨੇ ਗੁਰੂ ਸਾਹਿਬ ਦੀ ਬੇਦਬੀ ਕਰਾਈ ਹੈ ਰੱਜ ਕੇ ਔਰ ਦੂਜੀ ਗੱਲ ਇਹ ਸੋਰੀ ਉਹ ਪਾਰਟੀ ਹੈ ਜਿਹੜੀ ਆਰ ਐਸ ਐਸ ਦੇ ਨਾਲ ਰਲ ਕੇ ਰਾਸ਼ਟਰੀ ਸਿੱਖ ਸੰਗਤ ਨੂੰ ਮਾਨਤਾ ਦਿੰਦੀ ਹੈ ਕਿ ਰਾਸ਼ਟਰੀ ਸਿੱਖ ਸੰਗਤ ਠੀਕ ਹੈ ਔਰ ਰਾਸ਼ਟਰੀ ਸਿੱਖ ਸੰਗਤ ਜਿਹੜੀ ਹੈ ਉਹ ਸਿੱਖ ਉਹ ਕਿਹੜੇ ਪਾਸੇ ਉਹ ਸਿੱਖ ਹਿਸਟਰੀ ਨਾਲ ਐਸੋਸੀਏਟਡ ਹੈ ਕਿਹੜੇ ਪਾਸੇ ਵਾਏ ਰਾਸ਼ਟਰੀ ਸਿੱਖ ਸੰਗਤ ਵਾਏ ਨਾਟ ਰਾਸ਼ਟਰੀ ਕ੍ਰਿਸਚਨ ਸੰਗਤ ਮੁਸਲਿਮ ਸੰਗਤ ਇਹਨਾਂ ਨੇ ਅਕਾਲੀ ਦਲ ਨੇ ਰਲ ਕੇ ਸਿਰਫ ਸੱਤਾ 'ਚ ਰਹਿਣ ਵਾਸਤੇ ਮੈਂ ਹੈਰਾਨ ਹਾਂ ਇਹਨਾਂ ਦੇ ਪਿੱਛੇ ਜੇ ਟਕਸਾਲੀ ਸਾਰੇ ਜਿਹੜੇ ਅਕਾਲੀ ਸੀ ਛੱਡਦੇ ਜਾਂਦੇ ਆ ਕਿਉਂ ਛੱਡਦੇ ਜਾਂਦੇ ਆ ਐਡੇ ਐਡੇ ਸੀਨੀਅਰ ਬੰਦੇ ਛੱਡ ਕੇ ਵਜ਼ਾਰਤ ਦਵਾਈ ਹਰਸਿਮਰਤ ਕੌਰ ਬਾਦਲ ਨੂੰ ਇੱਕ ਪਰਿਵਾਰ ਦੀ ਨਿੱਜੀ ਜਾਗੀਰ ਬਣ ਕੇ ਰਹਿ ਗਈ ਹੈ ਇਸੇ ਤਰ੍ਹਾਂ ਸਾਹਿਬ ਠੀਕ ਹੈ ਸਾਵਰੀਆ ਸਾਹਿਬ ਤੋਂ ਵੀ ਜਵਾਬ ਲੈ ਲਿਆ ਸੀ ਠੀਕ ਹੈ ਅੱਜ ਅਸੀਂ ਇੱਕ ਮਿੰਟ ਅੱਜ ਅਸੀਂ ਇੱਕ ਮਿੰਟ ਅੱਜ ਸੁਖਬੀਰ ਸਿੰਘ ਬਾਦਲ ਕਹਿ ਰਹੇ ਆ ਕਿ ਅੱਜ ਮੈਂ ਧਰਨਾ ਦਿੱਤਾ 24 ਘੰਟੇ ਕੱਲ ਨੂੰ ਐਸਸੀਪੀਸੀ ਦੇਊਗੀ ਉਹ ਤਾਂ ਹੈਲ ਸੀ ਭੁੱਲ ਜਾਂਦੇ ਨੇ ਇਹਨਾਂ ਦਾ ਕਰੈਕਟਰ ਕੀ ਇਹਦੇ ਸਾਰੇ ਜਵਾਬ ਦੇਣ ਦਿਓ ਸਾਵਰੀਆ ਸਾਹਿਬ ਨੂੰ ਥੋੜਾ ਜਿਹਾ ਜਵਾਬ ਦੇਣ ਦਿਓ ਠੀਕ ਹੈ ਜੀ ਠੀਕ ਹੈ ਹਾਂ ਧਾਰਨੀ ਸਾਹਿਬ ਸੰਧੂ ਸਾਹਿਬ ਦਾ ਸਵਾਲ ਤੁਹਾਨੂੰ ਇੱਕ ਇਹ ਹੈ ਕਿ ਤੁਸੀਂ ਤਮਾਮ ਜ਼ਿਕਰ ਕਰਦੇ ਹੋ ਕਿ ਛੇੜਛਾੜ ਹੋ ਰਹੀ ਹੈ ਇਤਿਹਾਸ ਨਾਲ ਰਾਸ਼ਟਰੀ ਸਿੱਖ ਸੰਗਤ ਦਾ ਉਹ ਜ਼ਿਕਰ ਕਰ ਰਹੇ ਨੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਵੀ ਜ਼ਿਕਰ ਕੀਤਾ ਸੀ ਕਿ ਸੰਗਤ ਗੁਰੂ ਦੀ ਹੁੰਦੀ ਹੈ ਦੇਸ਼ ਦਾ ਨਾਗਰਿਕ ਹੁੰਦਾ ਹੈ ਉਹਨਾਂ ਨੇ ਰੱਦ ਕੀਤਾ ਸੀ ਪੂਰੀ ਤਰ੍ਹਾਂ ਦੇ ਨਾਲ ਉਹ ਕਹਿੰਦੇ ਨੇ ਜਦੋਂ ਛੇੜਛਾੜ ਹੁੰਦੀ ਹੈ ਤਾਂ ਇੱਦਾਂ ਦੀਆਂ ਚੀਜ਼ਾਂ 'ਚ ਤੁਸੀਂ ਨਹੀਂ ਬੋਲਦੇ ਨਹੀਂ ਨਹੀਂ ਬਿਲਕੁਲ ਨਹੀਂ ਦੇਖੋ ਹੁਣ ਛੇੜਛਾੜ ਹੋਈ ਹੈ ਤਾਂ ਅਸੀਂ ਬੋਲ ਹੀ ਰਹੇ ਹਾਂ ਜੀ ਹਾਂ ਉਹ ਕਹਿ ਰਹੇ ਨੇ ਜਿਹੜੀ ਅਸਲ ਛੇੜਛਾੜ ਹੋ ਰਹੀ ਹੈ ਹੋਈ ਹੈ ਤਾਂ ਉਦੋਂ ਹੀ ਬੋਲਣਾ ਹੈ ਨਾ ਹਾਂ ਹੈ ਜੀ ਉਹ ਕਹਿੰਦੇ ਕਿ ਜਿਹੜੀ ਜਦੋਂ ਅਸਲ ਛੇੜਛਾੜ ਹੁੰਦੀ ਹੈ ਰਵਿੰਦਰ ਇਹਨਾਂ ਦਾ ਕਹਿਣ ਦਾ ਮਤਲਬ ਹੈ ਜਿਹੜੀ ਗਰਗ ਸਾਹਿਬ ਨੇ ਕਹੀ ਹੈ 10 ਸਾਲ ਕਿਤਾਬਾਂ ਦੇ ਵਿੱਚ ਗਲਤ ਪੜਾਇਆ ਗਿਆ ਗੁਰੂ ਸਾਹਿਬਾਨ ਬਾਰੇ ਉਹ ਠੀਕ ਸੀ ਉਹਦੇ ਨਾਲ ਛੇੜਛਾੜ ਨਹੀਂ ਹੋਣੀ ਚਾਹੀਦੀ ਉਹਦੇ ਸੋਧ ਕਰਨ ਦੀ ਕੋਈ ਲੋੜ ਨਹੀਂ ਇਹ ਸਾਡੀ ਕਮੇਟੀ ਤੋਂ ਗਲਤੀਆਂ ਹੋਈਆਂ ਅਸੀਂ ਮੰਨਦੇ ਹਾਂ ਧਾਰਨੀ ਸਾਹਿਬ ਸਵਾਲ ਤਾਂ ਉਹੀ ਹੈ ਨਾ ਕਿ ਦੇਖੋ ਜੇ ਤੁਸੀਂ ਇਹ ਮੰਨਦੇ ਹੋ ਕਿ ਤੁਹਾਡੇ ਸਮੇਂ 'ਚ ਵੀ ਗਲਤੀਆਂ ਹੋਈਆਂ ਹੋਣਗੀਆਂ ਉਹ ਸੁਧਾਰੀਆਂ ਗਈਆਂ ਤਾਂ ਫਿਰ ਉਹਦੇ 'ਚ ਸਾਜ਼ਿਸ਼ ਦਾ ਜ਼ਿਕਰ ਕਰਨਾ ਵਾਰ ਵਾਰ ਕਿ ਦੇਖੋ ਸਾਜ਼ਿਸ਼ ਤਹਿਤ ਚੀਜ਼ਾਂ ਵਿਗਾੜੀਆਂ ਜਾ ਰਹੀਆਂ ਨੇ ਉਹ ਫਿਰ ਕਿੱਥੇ ਸਹੀ ਠਹਿਰਦਾ ਫਿਰ ਕੁਲਵਿੰਦਰ ਜੀ ਮੈਂ ਤੁਹਾਨੂੰ ਕੁਐਸਚਨ ਕਰਦਾ ਹਾਂ ਕਿ ਇਹ ਬੁੱਕ ਇਹਨਾਂ ਨੇ ਸਾਜ਼ਿਸ਼ ਨਹੀਂ ਕਰੀ ਹੈਗੀ ਹੈ ਠੀਕ ਹੈਗੇ ਆ ਫਿਰ ਇਹ ਵਾਪਸ ਕਿਉਂ ਲੈ ਰਹੇ ਆ ਗਲਤੀ ਹੋਈ ਹੈ ਠੀਕ ਹੈ ਉਹਦੇ ਵਿੱਚ ਉਹ ਸੁਧਾਰ ਕਰਨ ਲਈ ਤਿਆਰ ਨੇ ਧਾਰਨੀ ਸਾਹਿਬ ਜ਼ਰੂਰ ਹਿਸਟੋਰੀਅਨ ਨੇ ਪੜ੍ਹੀ ਹੋਈ ਹੈ ਹਿਸਟਰੀ ਇਹਨਾਂ ਨੇ 11ਵੀਂ 12ਵੀਂ ਦੀ ਜਿਹੜੀ 10 ਸਾਲ ਕਿਤਾਬ ਪੜ੍ਹਾਈ ਜਾਂਦੀ ਹੈ ਜੇ ਦੇਖੀਏ ਤਾਂ ਦੱਸ ਦੇਣ ਇੱਕੋ ਹਾਂ ਇੱਕ ਮਿੰਟ ਮੇਰੀ ਬੇਨਤੀ ਹੈ ਇਹ ਮੈਨੂੰ ਮੈਂ ਤਾਂ ਉਸ ਕਿਤਾਬ 'ਤੇ ਗੱਲ ਕਰੀ ਜੇ ਮੈਂ ਇਤਿਹਾਸ 'ਤੇ ਨਹੀਂ ਗੱਲ ਕਰੀ ਜੇ ਇਹਨਾਂ ਨੇ ਦੇਖੀਏ ਤਾਂ ਦੱਸ ਦੇਣ ਕਹਿੰਦੇ ਜੀ ਇਹਨਾਂ ਨੂੰ ਪਤਾ ਨਹੀਂ ਮੈਂ ਉਹ ਕਿਤਾਬਾਂ ਜਿੰਨੀਆਂ ਕਿਤਾਬਾਂ ਅਵੇਲੇਬਲ ਨੇ ਕੱਲੀਆਂ ਕੱਲੀਆਂ ਮੇਰੇ ਰੈਕ 'ਚ ਪਈਆਂ ਨੇ ਨਵੀਆਂ ਖਰੀਦ ਕੇ ਘੱਗੇ ਜਾ ਕੇ ਖਰੀਦੀ ਕਿਤਾਬ ਰਾਜਪੁਰੇ ਜਾ ਕੇ ਖਰੀਦੀ ਇੱਥੋਂ ਮਿਲੀ ਨਹੀਂ ਮਾਲ ਦੀ 'ਚੋਂ ਕਿ ਜੀ ਪੰਜਾਬੀ ਦੀ ਕਿਤਾਬ ਹੈ ਉਹ ਕੱਲੀ ਕੱਲੀ ਅੰਡਰਲਾਈਨ ਕਰੀ ਹੋਈ ਹੈ ਉੱਥੇ ਲਿਖਿਆ ਕਿ ਗੁਰੂ ਹਰਗੋਬਿੰਦ ਸਾਹਿਬ ਜਹਾਂਗੀਰ ਦੇ ਸਿਪਾਹ ਸਰਾਰ ਬਣ ਕੇ ਨੌਕਰੀ ਕਰੀ ਹੈ ਜਦ ਉੱਥੋਂ ਆ ਗਏ ਜੇ ਧਾਰਨੀ ਸਾਹਿਬ ਇਤਿਹਾਸ ਦੇ ਵਿਦਿਆਰਥੀ ਨੇ ਮੈਂ ਤਾਂ ਉਹਦਾ ਵਿਦਿਆਰਥੀ ਹੈ ਨਹੀਂ ਚੀਜ਼ਾਂ ਇਤਰਾਜ਼ ਵਾਲੀਆਂ ਹੈਗੀਆਂ ਕਿ ਨਹੀਂ ਹੈਗੀਆਂ ਜਿਹੜੇ ਉੱਥੇ
ਸਿੱਖਿਆ ਮਾਰ ਤੁਹਾਡੇ ਕੋਲ ਬੈਠੇ ਉਹਨਾਂ ਨੇ ਪੜ੍ਹੀ ਕਿਤਾਬ ਦੱਸ ਰਹੇ ਨੇ ਕਿ ਤਮਾਮ ਚੀਜ਼ਾਂ ਨਹੀਂ ਇਹਨੀਆਂ ਚੱਲ ਰਹੀਆਂ ਨੇ ਜਹਾਂਗੀਰ ਦੇ ਕੋਲੇ ਜਿਹੜੇ ਜਹਾਂਗੀਰ ਨਾਲ ਸ਼ਰਤ ਲਾ ਕੇ ਆਉਂਦੇ ਨੇ ਕਿਲੇ ਚੋਂ 52 ਰਾਜਾ ਨੂੰ ਨਾਲ ਲੈ ਕੇ ਆਉਂਦੇ ਨੇ ਉਹਦੀ ਨੌਕਰੀ ਕਰਨਗੇ ਜੇ ਨਾ ਹੋ ਮੈਂ ਕਿਤਾਬ ਦਿਖਾ ਦਾਂਗਾ ਦੱਸੋ ਜੇ ਤੁਹਾਡੀ ਗੱਲ ਤੁਸੀਂ ਗੱਲ ਕਹਿ ਰਹੇ ਆ ਬਿਲਕੁਲ ਗਲਤ ਹੈਗੀ ਆ ਇਹ ਮੈਂ ਤੁਹਾਡੇ ਨਾਲ ਸਹਿਮਤ ਹਾਂ ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਮੈਂ 1980 ਦੇ ਵਿੱਚ ਸਟੂਡੈਂਟ ਸੀ ਮੈਂ ਤਾਂ ਕਹਿੰਦਾ ਉਸ ਤੋਂ ਬਾਅਦ ਮੇਰੀ ਤਾਂ ਲਾਈਨ ਹੀ ਚੇਂਜ ਹੋ ਗਈ ਇਹ ਤਾਂ ਹੁਣ ਆ ਕੇ ਗੱਲ ਹੋ ਗਈ ਮੈਂ ਤਾਂ ਕਹਿੰਦਾ ਹੀ ਨਹੀਂ ਮੈਂ ਤਾਂ ਕਹਿੰਦਾ ਜੋ ਕਿਤਾਬ ਕਹਿੰਦੇ ਹੋ ਤੁਸੀਂ ਪੜਾ ਦਿਓ ਬਿਲਕੁਲ ਮੈਂ ਵੀ ਇਹ ਕਦੇ ਨਹੀਂ ਪੜਿਆ ਹੈਗਾ ਕਿ ਜਹਾਂਗੀਰ ਨੇ ਕਦੇ ਜਹਾਂਗੀਰ ਨੇ ਕਿਤਾਬ ਚ ਲਿਖਿਆ ਗੁਰੂ ਸਾਹਿਬ ਨੇ ਕਦੇ ਨੌਕਰੀ ਕੀਤੀ ਕਿਤਾਬ ਦੀ ਹੋ ਰਹੀ ਹੈ ਸਵਾਲ ਮੈਂ ਕਹਿੰਦਾ ਵੀ ਇੰਨੀ ਉਹ ਗੱਲ ਹੈਗੀ ਹੈ ਕਿ ਹਿਸਟਰੀ ਦੀਆਂ ਪਹਿਲਾਂ ਇਹਨਾਂ ਨੇ ਬੁੱਕਸ ਲਿਖੀਆਂ ਉਹ ਰੱਦੀ ਦੇ ਵਿੱਚ ਸਿੱਟਤੀਆਂ ਵੀ ਇਹ ਜੀ ਚੱਲਣ ਗਿਆ ਨੇ ਦੇਖੋ ਗੁਲਵਿੰਦਰ ਜੀ ਸਾਜਿਸ਼ ਇਹ ਹੈਗੀ ਹੈ ਕਿ ਜੋ ਲਿਖਿਆ ਗਿਆ ਜੋ ਆਨਲਾਈਨ ਆ ਗਿਆ ਜੋ ਕਾਗਜ਼ਾਂ ਦੇ ਵਿੱਚ ਆ ਗਿਆ ਉਹ ਪੜੂ ਕੋਈ ਨਾ ਕੋਈ ਜ਼ਰੂਰ ਔਰ ਲੋਕਾਂ ਦੇ ਮਨਾਂ ਦੇ ਵਿੱਚ ਸ਼ੰਕੇ ਪੈਦਾ ਜ਼ਰੂਰ ਹੋਣਗੇ ਔਰ ਸ਼ੰਕੇ ਪੈਦਾ ਕਰਕੇ ਹੌਲੀ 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 ਇਤਿਹਾਸ ਦੇ ਬਾਰੇ ਦੇ ਮਤਲਬ ਸਿੱਖ ਗੁਰੂਆਂ ਦੇ ਕੁਲਵਿੰਦਰ ਜੀ ਕੋਈ ਹੈ ਹੀ ਨੀ ਬੁੱਕ ਹਾਲੇ ਤੱਕ ਤੁਹਾਡੀ ਗੱਲ ਠੀਕ ਹੈ ਚੈਪਟਰ ਪਾਏ ਹੈ ਸੰਧੂ ਸਾਹਿਬ ਕੁਲਵਿੰਦਰ ਜੀ ਗੱਲ ਇਹ ਹੈ ਵੀ ਇਤਿਹਾਸ ਨਾ ਇੱਕ ਵਾਰੀ ਲਿਖ ਹੁੰਦਾ ਉਹਨੂੰ ਤੋੜ ਮਰੋੜ ਕੇ ਵਾਰ ਵਾਰ ਨਹੀਂ ਲਿਖ ਹੁੰਦਾ ਹੈਗਾ ਇਤਿਹਾਸ ਤਾਂ ਜਿਹੜਾ ਲਿਖਿਆ ਵਾ ਲਿਖ ਹੋ ਗਿਆ ਉਹਦੇ ਬਾਅਦ ਚੱਕ ਕੇ ਆਪਾਂ ਨੇ ਸਿਲੇਬਸ ਚ ਪਾਉਣਾ ਹੈ ਤੇ ਹੁਣ ਜਿਹੜਾ ਪ੍ਰੈਸ ਨੂੰ ਭੇਜਿਆ ਇਹ ਰਫ ਮਟੀਰੀਅਲ ਹੈ ਕਿਸੇ ਕੋਲ ਫਾਈਨਲ ਬੁੱਕ ਤਾਂ ਨਹੀਂ ਹੈਗੀ ਰੌਲਾ ਪਹਿਲਾਂ ਕਿਉਂ ਪਾਉਣ ਦਾ ਫਾਇਦਾ ਜਦੋਂ ਫਾਈਨਲ ਬੁੱਕ ਆ ਜੂਗੀ ਤਾਂ ਕਮੈਂਟ ਆਪਾਂ ਕਰ ਸਕਦੇ ਹਾਂ ਬਾਕੀ ਅਕਾਲੀ ਦਲ ਜਦੋਂ ਸੱਤਾ ਤੋਂ ਬਾਹਰ ਹੁੰਦਾ ਉਦੋਂ ਹੀ ਬੋਲਦਾ ਆਮ ਆਦਮੀ ਪਾਰਟੀ ਵੀ ਤਾਂ ਕਹਿ ਰਹੀ ਸੀ ਨਾ ਕਿ ਦੇਖੋ ਇਹਨਾਂ ਨੇ ਸਾਰੀ ਸਟੱਡੀ ਕੀਤੀ ਆਮ ਆਦਮੀ ਪਾਰਟੀ ਨੇ ਡਾਕਟਰ ਪਾ ਕੇ ਉਹਨਾਂ ਨੇ ਤੁਹਾਡੀ ਪਾਰਟੀ ਇਹੀ ਗੱਲ ਕਹਿ ਰਹੀ ਸੀ ਕਿ ਛੇੜਛਾੜ ਹੋਈ ਹੈ ਮੈਂ ਤੁਹਾਡੀ ਗੱਲ ਨਹੀਂ ਗਲਤ ਤੁਹਾਡੀ ਪਾਰਟੀ ਵੀ ਤਾਂ ਪਹਿਲਾਂ ਹੀ ਕਹਿ ਰਹੀ ਸੀ ਜਿਹੜੀ ਤੁਸੀਂ ਪਿਆਰੇ ਲਾਲ ਜੀ ਕਹਿ ਰਹੇ 10 ਸਾਲ ਜਿਹੜੀ ਗਲਤ ਕਿਤਾਬ ਪੜ੍ਹਾਈ ਉਹਦੇ ਵਾਸਤੇ ਅਕਾਲੀ ਦਲ ਮਾਫੀ ਮੰਗੂਗਾ ਕਿ ਨਹੀਂ ਮੰਗੂਗਾ ਜੇ ਇਹ ਗੱਲ ਸਹੀ ਹੈ ਦੇਖੋ ਮੈਂ ਅੱਜ ਇੱਥੇ ਕਹਿ ਕੇ ਜਾਣਾ ਵੀ ਮਾਫੀ ਮੰਗੂਗਾ ਕਿ ਨਹੀਂ ਮੰਗੂਗਾ ਵੀ ਅਸੀਂ ਗਲਤ ਚੈਪਟਰ ਪੜ੍ਹਾਏ ਮੈਂ ਜਿਹਦੀ ਪਿਆਰੇ ਲਾਲ ਜੀ ਗੱਲ ਕਰਦੇ ਆ ਮੇਰੇ ਹਾਲੇ ਤੱਕ ਨੋਟਸ ਦੇ ਨੋਟ ਜੇ ਆ ਗਈ ਇਹ ਸਹੀ ਹੁੰਦੀ ਹੈ ਤਾਂ ਮਾਫੀ ਮੰਗੂਗਾ ਤਾਰਨੀ ਸਾਹਿਬ ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਲੈ ਕੇ ਇਤਰਾਜ਼ ਦੇਖੋ ਹੁੰਦਾ ਰਹੇ ਦੇਖੋ ਅਸੀਂ ਗੱਲ ਇਹ ਚੁੱਕ ਰਹੇ ਹਾਂ ਕਿ ਹਰੇਕ ਚੀਜ਼ ਨੂੰ ਇਸ ਤਰੀਕੇ ਕਹਿ ਦੇਣਾ ਕਿ ਦੇਖੋ ਸਾਜਿਸ਼ ਹੋ ਰਹੀ ਹੈ ਜਦੋਂ ਸਰਕਾਰ ਕਹਿ ਰਹੀ ਹੈ ਕਿ ਸੁਧਾਰ ਕਰਨਾ ਸਵਾਲ ਇੱਥੇ ਸਾਜਿਸ਼ ਦਾ ਤੁਸੀਂ ਇਹ ਦੱਸੋ ਸੰਧੂ ਸਾਹਿਬ ਕੁਝ ਕਹਿਣਾ ਸੰਧੂ ਸਾਹਿਬ ਦੇਖ ਲੈਣ ਜਦ ਮੈਂ ਸੰਧੂ ਸਾਹਿਬ ਮੈਂ ਤਾਂ ਇੰਨੀ ਗੱਲ ਕਹਿਣੀ ਚਾਹਣਾ ਜੀ ਵੀ ਧਾਰਨੀ ਸਾਹਿਬ ਬਹੁਤ ਸਤਿਕਾਰਯੋਗ ਸਾਡੇ ਭਰਾ ਨੇ ਇਹਨਾਂ ਨੂੰ ਮੈਂ ਬੇਨਤੀ ਹੱਥ ਜੋੜ ਕੇ ਕਿ ਤੁਸੀਂ ਜਿਹੜੀ ਚੀਜ਼ ਡਿਫੈਂਡੇਬਲ ਨਹੀਂ ਹੁੰਦੀ ਸਿਰਫ ਪਾਰਟੀ ਦੇ ਵਿੱਚ ਆਪਦਾ ਉਹ ਅਹੁਦਾ ਕਾਇਮ ਕਰਨ ਵਾਸਤੇ ਜੋ ਵੀ ਹੈ ਨਾ ਸਪੋਰਟ ਕਰੋ ਰਿਲੀਜੀਅਸ ਮੈਟਰ ਹੈ ਦੂਜੀ ਗੱਲ ਕਿ ਇਹ ਕਹਿੰਦੇ ਆ ਜੀ ਮੈਨੂੰ ਨਹੀਂ ਵੀ ਪੜ੍ਹਿਆ ਮੈਂ ਨਹੀਂ ਵੇਖਿਆ ਉਹ ਤੁਹਾਡੇ ਪ੍ਰਧਾਨ ਨੇ ਤਾਂ ਵੇਖਿਆ ਤੁਹਾਡੇ ACPC ਪ੍ਰਧਾਨ ਨੇ ਬਿਨਾਂ ਪੜ੍ਹੇ ਗੁਰੂ ਸਾਹਿਬ ਦੀ ਬਦਨਾਮੀ ਹੋ ਰਹੀ 10 ਸਾਲ ਤੋਂ ਕਿ ਉਹ ਸਿੱਪਾ ਸਰਦਾਰ ਸੀ ਤੁਸੀਂ ਇਹਦਾ ਮਤਲਬ ਤੁਹਾਡੇ ਐਜੂਕੇਸ਼ਨ ਮਿਨਿਸਟਰ ਕੀ ਕਰਦੇ ਸੀਗੇ ਖਾਕ ਛਾਣਦੇ ਸੀਗੇ ਦੋ ਬਦਲਿਆ ਤੁਸੀਂ ਪਹਿਲਾਂ ਮਲੂਕਾ ਸੀ ਉਸ ਤੋਂ ਬਾਅਦ ਦਲਜੀਤ ਸਿੰਘ ਚੀਮਾ ਸੀ ਦੂਜੀ ਗੱਲ ਜਿਹੜੀ ਸਭ ਤੋਂ ਵੱਡਾ ਸਵਾਲ ਹੈ ਅੱਜ ਇਹ 5, 7, 10, 11 ਚੈਪਟਰਾਂ ਦੇ ਉੱਤੇ ਉਹ ਧਰਨਾ ਦੇ ਕੇ ਬੈਠਾ ਸਰਦਾਰ ਸੁਖਬੀਰ ਸਿੰਘ ਬਾਦਲ ਮੈਨੂੰ ਦੱਸੋ ਦੋ ਤਖਤਾਂ ਦੇ ਉੱਤੇ ਦਸਮ ਗ੍ਰੰਥ ਦਾ ਪ੍ਰਕਾਸ਼ ਹੁੰਦਾ ਹੈ ਸੌਦਾ ਸਾਹਿਬ ਨੂੰ ਮਾਫੀ ਹੋ ਜਾਂਦੀ ਹੈ ਔਰ ਏਡੀਆਂ ਏਡੀਆਂ ਵੱਡੀਆਂ ਬੇਅਦਬੀਆਂ ਹੁੰਦੀਆਂ ਉਧਰ ਨਾ ਤਾਂ ਸੀਟ ਛੱਡੀ ਨਾ ਧਰਨੇ ਦਿੱਤੇ ਧਰਨੇ ਦੇਣ ਵਾਲਿਆਂ ਤੇ ਪਾਠ ਕਰਦੇ ਤੇ ਗੋਲੀਆਂ ਜ਼ਰੂਰ ਚਲਾਈਆਂ ਗੱਲ ਇਹ ਸਿੱਖੀ ਦੀ ਕਰ ਦਿੰਦੇ ਸਿੱਖ ਇਤਿਹਾਸ ਦੀ ਕਰ ਦਿੰਦੇ ਜਿਹੜੇ ਠੀਕ ਹੈ ਚਲੋ ਉਹਨਾਂ ਨੂੰ ਦੇਖੋ ਕਿਸੇ ਦੀ ਪਰਖ ਨਹੀਂ ਕਿਸੇ ਦੀ ਡਿਸਕਸ਼ਨ ਦੇ ਵਿੱਚ ਸਿੱਖੀ ਪਰਖਣਾ ਸੀ ਠੀਕ ਹੈ ਉਹ ਨਹੀਂ ਪਰਖਣੀ ਗੱਲ ਇਹ ਹੈ ਕਿ ਜਿਹੜੇ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ ਤਾਰਨੀ ਸਾਹਿਬ ਨਹੀਂ ਲੱਗਦੇ ਹੈਗੇ ਗੋਲੀਆਂ ਦੀਆਂ ਗੱਲਾਂ ਕਰਦੇ ਇਤਿਹਾਸ ਦੀ ਗੱਲ ਠੀਕ ਹੈ ਸੰਧੂ ਸਾਹਿਬ ਬਾਕੀ ਬੁਲਾਰੇ ਨੂੰ ਥੋੜਾ ਸਮਾਂ ਦੇ ਦਈਏ ਅਸੀਂ ਠੀਕ ਹੈ ਸਾਂਵਰੀਆ ਜੀ ਕੁਝ ਕਹਿਣਾ ਚਾਹੁੰਦੇ ਨੇ ਸਾਂਵਰੀਆ ਸਾਹਿਬ ਇਹਨਾਂ ਦੇ 90% ਬੰਦੇ ਜਿਹੜੇ ਯੂਥ ਹੈ ਸਾਂਵਰੀਆ ਸਾਹਿਬ ਕੁਝ ਕਹਿਣਾ ਚਾਹੁੰਦੇ ਨੇ ਸਾਂਵਰੀਆ ਜੀ ਠੀਕ ਹੈ ਸੰਧੂ ਸਾਹਿਬ ਠੀਕ ਹੈ ਹੁਣ ਥੋੜਾ ਜਿਹਾ ਬਾਕੀ ਨੂੰ ਸਮਾਂ ਦੇ ਦਈਏ ਸਰ ਮੈਂ ਗੁਰਵਿੰਦਰ ਜੀ ਸੰਧੂ ਸਾਹਿਬ ਜੀ ਨੂੰ ਮੈਂ ਉਹੀ ਰਿਕੁਐਸਟ ਕਰ ਰਿਹਾ ਜੋ ਇਹਨਾਂ ਨੂੰ ਧਰਨੀ ਸ
ਕਿ ਜਦੋਂ ਤੁਸੀਂ ਤੁਹਾਨੂੰ ਇਤਿਹਾਸ ਦਾ ਪਤਾ ਰਾਸ਼ਟਰੀ ਸਵਯੰ ਸੇਵਕ ਰਾਸ਼ਟਰੀ ਸਿੱਖ ਸੰਗਤ ਆਰਐਸਐਸ ਹੈ ਮਾਰ ਮਾਰ ਕਰਕੇ ਸਿੱਖਾਂ ਨੂੰ ਦੇਖੋ ਮੈਂ ਦੱਸਾਂ ਅੱਜ ਠੀਕ ਹੈ ਸਰ ਮੇਰੀ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਠੀਕ ਹੈ ਅਸੀਂ ਅੱਗੇ ਵਧੀਆ ਨਾ ਤੁਹਾਡੀ ਗੱਲ ਕਰੀਏ ਹੋਰ ਕਿਸੇ ਮਸਲੇ ਦੇ ਉੱਤੇ ਠੀਕ ਹੈ ਤੁਸੀਂ ਹਾਂ ਇੱਕ ਦੂਜੇ ਉੱਤੇ ਸਿਰਫ ਸੰਧੂ ਸਾਹਿਬ ਪਲੀਜ਼ ਸਰ ਮੈਂ ਅਪੀਲ ਹੈ ਮੇਰੀ ਅਪੀਲ ਹੈ ਤੁਹਾਨੂੰ ਅਸੀਂ ਥੋੜੀ ਗੱਲ ਅੱਗੇ ਤੱਕ ਕਰੀਏ ਨਾ ਦੇਖੋ ਇਸ ਤਰੀਕੇ ਕੋਈ ਫਾਇਦਾ ਨਹੀਂ ਨਾ ਸਾਡੇ ਦਰਸ਼ਕਾਂ ਨੂੰ ਕੁਝ ਸਮਝ ਆ ਰਿਹਾ ਹੋਣਾ ਨਾ ਤੁਹਾਡੀ ਗੱਲ ਕਿਸੇ ਤੱਕ ਪਹੁੰਚ ਰਹੀ ਹੈ ਠੀਕ ਹੈ ਠੀਕ ਹੈ ਪਲੀਜ਼ ਮੇਰੀ ਅਪੀਲ ਹੈ ਸਾਂਵਰੀਆ ਜੀ ਸੰਧੂ ਸਾਹਿਬ ਸੰਧੂ ਸਾਹਿਬ ਇੱਕ ਮਿੰਟ ਸਰ ਪਲੀਜ਼ ਠੀਕ ਹੈ ਸਰ ਤੁਸੀਂ ਹਾਂ ਗਰਗ ਸਾਹਿਬ ਮੈਂ ਸਰ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ ਕਿ ਹੁਣ ਇਹ ਪੂਰਾ ਜਿਹੜਾ ਵਿਵਾਦ ਚੱਲ ਰਿਹਾ ਇਸ ਟਾਈਮ ਇਹਦੇ ਵਿਚਕਾਰ ਬੱਚਿਆਂ ਦੀ ਪੜ੍ਹਾਈ ਦਾ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੋ ਰਿਹਾ ਕੀ ਹੁਣ ਬੱਚਿਆਂ ਦਾ ਜਿਹੜਾ ਸਿਲੇਬਸ ਹੈ ਉਹ ਕਵਰ ਹੋ ਜਾਏਗਾ ਗਰਗ ਸਾਹਿਬ ਗਰਗ ਸਾਹਿਬ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਸਰ ਸੰਧੂ ਸਾਹਿਬ ਠੀਕ ਹੈ ਸਰ ਘੱਟੋ ਘੱਟ ਹੋਰ ਦੀ ਆਵਾਜ਼ ਹੋਰ ਦੀ ਗੱਲ ਸੁਣੀਏ ਨਾ ਅਸੀਂ ਸਰ ਪਲੀਜ਼ ਸੰਧੂ ਸਾਹਿਬ ਪੂਰੀ ਸਾਡੀ ਡਿਬੇਟ ਦੇਖੋ ਇਸ ਕਰਕੇ ਦੇਖੋ ਖਰਾਬ ਹੋ ਰਹੀ ਹੈ ਦੇਖੋ ਕੋਈ ਕਿਸੇ ਦੀ ਗੱਲ ਨਹੀਂ ਸੁਣ ਰਿਹਾ ਸੰਧੂ ਸਾਹਿਬ ਠੀਕ ਹੈ ਸੰਧੂ ਸਾਹਿਬ ਹੁਣ ਤੁਸੀਂ ਬੇਸ਼ੱਕ ਕਿਉਂ ਤੁਸੀਂ ਬਾਹਰ ਜਾ ਰਹੇ ਹੋ ਸੰਧੂ ਸਾਹਿਬ ਇਹ ਜ਼ਿਆਦਾ ਹੋ ਰਿਹਾ ਸਰ ਦੇਖੋ ਅਸੀਂ ਗੱਲ ਤਾਂ ਕਰ ਲਈਏ ਨਾ ਮੁੱਦੇ ਦੇ ਉੱਤੇ ਕਿਸੇ ਨੂੰ ਕੋਈ ਗੱਲ ਸਾਡੀ ਸਮਝ ਨਹੀਂ ਆ ਰਹੀ ਤੁਹਾਡੀ ਦੋਵਾਂ ਦੀ ਕਿਸੇ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਤੁਹਾਡੀ ਕਿਸੇ ਨੂੰ ਕੋਈ ਗੱਲ ਸਮਝ ਨਹੀਂ ਆ ਰਹੀ ਕੋਈ ਫਾਇਦਾ ਨਹੀਂ ਹੈ ਤੁਸੀਂ ਕਿਰਪਾ ਕਰਕੇ ਥੋੜੇ ਸ਼ਾਂਤ ਹੋ ਜਾਓ ਥੋੜੇ ਸ਼ਾਂਤ ਹੋ ਜਾਓ ਅਸੀਂ ਗੱਲ ਕਰ ਲਈਏ ਦੂਜੇ ਬੰਦੇ ਨਾਲ ਸੰਧੂ ਸਾਹਿਬ ਕੋਈ ਤਰੀਕਾ ਨਹੀਂ ਸਰ ਦੇਖੋ ਇਹ ਕੋਈ ਤਰੀਕਾ ਨਹੀਂ ਤੁਹਾਡਾ ਡਿਬੇਟ ਕਰਨ ਦਾ ਦੇਖੋ ਇਹ ਕੋਈ ਤਰੀਕਾ ਨਹੀਂ ਸਰ ਗਰਗ ਸਾਹਿਬ ਜੇ ਮੇਰੀ ਆਵਾਜ਼ ਤੁਸੀਂ ਸੁਣ ਪਾ ਰਹੇ ਹੋ ਗਰਗ ਸਾਹਿਬ ਮੇਰਾ ਤੁਹਾਨੂੰ ਇੱਕ ਸਵਾਲ ਹੈ ਸਰ ਕਿ ਤੁਹਾਨੂੰ ਕੀ ਲੱਗਦਾ ਕਿ ਬੱਚਿਆਂ ਦਾ ਨੁਕਸਾਨ ਹੋਏਗਾ ਇਸ ਪੂਰੇ ਘਟਨਾਕ੍ਰਮ ਦੇ ਦੌਰਾਨ ਜੋ ਵਾਰ ਵਾਰ ਸਿਲੇਬਸ ਅੱਗੇ ਪਿੱਛੇ ਕੀਤਾ ਜਾ ਰਿਹਾ ਬਹੁਤ ਹੋ ਗਿਆ ਹੁਣ ਠੀਕ ਹੈ ਲੋਕਾਂ ਨੂੰ ਤੁਹਾਡੀ ਕੋਈ ਗੱਲ ਸ਼ਾਇਦ ਸਮਝ ਲੱਗੀ ਹੋਵੇ ਗਰਗ ਸਾਹਿਬ ਮੈਂ ਇੱਕ ਤੁਹਾਡੇ ਕੋਲੋਂ ਘੱਟ ਸ਼ਬਦਾਂ 'ਚ ਜਾਣਨਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਕਿ ਜਿਹੜਾ ਬੱਚਿਆਂ ਦਾ ਨੁਕਸਾਨ ਹੋਊਗਾ ਇਸ ਚੀਜ਼ ਦੀ ਵਜ੍ਹਾ ਕਰਕੇ ਜੋ ਅੱਗੇ ਪਿੱਛੇ ਚਲੋ ਠੀਕ ਹੈ ਫਿਲਹਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਇਸ ਚਰਚਾ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸੋ ਅਤੇ ਫਿਲਹਾਲ ਅੱਜ ਦੇ ਪੰਜਾਬ ਪੁਆਇੰਟ ਦੇ ਵਿੱਚ ਇੰਨਾ ਹੀ ਧੰਨਵਾਦ